ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਵ ਗਲੇ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਨ੍ਹਾਂ ਨੇ ਆਪਣੇ ਹੰਕਾਰ ਨੂੰ ਨਿਵਾਰ ਲਿਆ ਹੈ ਉਹ ਫਿਰ ਮਸਕੀਨੀਆਂ ਹੋ ਜਾਂਦੇ, ਉਹ ਦਾਸ ਹੋ ਜਾਂਦੇ, ਉਹ ਭਗਤ ਹੋ ਜਾਂਦੇ ਅਤੇ ਫਿਰ ਉਹ ਸੁਖੀ ਵਸਦੇ ਹਨ, ਆਪਣੇ ਨਿੱਜ ਘਰ ਵਿੱਚ ਵਸਦੇ ਹਨ। ਅਤੇ ਜਿਹੜੇ ਵੱਡੇ ਵੱਡੇ ਹੰਕਾਰੀ ਹੁੰਦੇ ਹਨ, ਗਰਭ ਹੰਕਾਰ ਦੇ ਕਾਰਨ ਗਲ ਜਾਂਦੇ ਹਨ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਹਰ ਵਿਸਰਤ ਤੇਰੇ ਗੁਣ ਗਲਿਆ। ਕਿਉਂਕਿ ਹਰ ਨੂੰ ਹੁਕਮ ਦਾ ਵਿਰੋਧ ਕਰਨ ਕਰਕੇ ਇਹਦੇ ਗੁਣ ਗਲ ਜਾਂਦੇ ਹਨ। ਇਸ ਕਰਕੇ ਜਿਹੜੇ ਹੰਕਾਰੀ ਹੁੰਦੇ ਹਨ ਕ੍ਰੋਧੀ ਵੀ ਹੁੰਦੇ ਹਨ, ਕਿਉਂਕਿ ਹੰਕਾਰੀ ਦਾ ਜਦੋਂ ਕੋਈ ਚੀਜ਼ ਉਹ ਚਾਹੁੰਦਾ ਹੈ ਜੇ ਉਹਨੂੰ ਨਾ ਮਿਲੇ ਤਾਂ ਉਹਦਾ ਜਿਹੜਾ ਹੰਕਾਰ ਦਾ ਜਿਹੜਾ ਪ੍ਰਗਟ ਰੂਪ ਉਹ ਕ੍ਰੋਧ ਹੈ। ਹੁਣ ਕ੍ਰੋਧੀ ਹੈ ਜਿਹੜਾ ਗੁੱਸੇ ਵਿੱਚ ਹੈਗਾ ਉਹ ਗਲਿਆ ਹੋਇਆ ਹੀ ਹੈ, ਉਹਦੇ ਕੋਈ ਨੇੜੇ ਜਾਣ ਤੋਂ ਵੀ ਡਰਦਾ ਕਿ ਪਤਾ ਨਹੀਂ ਕੀ ਕਹਿ ਦੇਵੇ। ਇਸ ਕਰਕੇ ਜਿਹੜੇ ਵੱਡੇ ਵੱਡੇ ਹੰਕਾਰੀ ਹੈਗੇ ਆ ਉਹ ਗਰਵ ਨਾਲ ਗਲੇ ਹੁੰਦੇ ਹਨ ਅਤੇ ਉਹਨਾਂ ਦੇ ਨੇੜੇ ਬੈਠਣਾ ਕੋਈ ਪਸੰਦ ਨਹੀਂ ਕਰਦਾ ਹੈਗਾ। ਇਸ ਕਰਕੇ ਜਿਨ੍ਹਾਂ ਨੇ ਗਰਵ ਨੂੰ ਨਿਵਾਰ ਲਿਆ ਹੁੰਦਾ ਹੈ ਉਹ ਗਰੀਬੀ, ਜਿਵੇਂ ਕਿ ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵੱਡ ਵੱਡਾ ਹੈ। ਹੁਣ ਜਿਨ੍ਹਾਂ ਨੇ ਆਪਣੇ ਹੰਕਾਰ ਨੂੰ ਨਿਵਾਰ ਲਿਆ ਹੁੰਦਾ ਉਹ ਦਾਸ ਭਗਤ ਬਣ ਜਾਂਦੇ ਹਨ ਅਤੇ ਉਹ ਸੁਖੀ ਵਸਦੇ ਹਨ ਅਤੇ ਸਾਰੇ ਹੀ ਉਹਨਾਂ ਨੂੰ ਪਸੰਦ ਕਰਦੇ ਹਨ। ਅਸ਼ਟਪਦੀ। ਜਿਸਕੇ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸਵਾਨ। ਇਸ ਅਸ਼ਟਪਦੀ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹਦੇ ਅੰਦਰ ਮਾਇਆ ਦਾ ਜਾਂ ਕਿਸੇ ਵੀ ਅਹੁਦੇ ਦਾ ਅਭਿਮਾਨ ਹੋਵੇ, ਹੰਕਾਰ ਹੋਵੇ, ਕੋਈ ਵੀ ਚੀਜ਼ ਕਿਸੇ ਕੋਲ ਹੈ ਜਿਹੜਾ ਉਹਦਾ ਸਟੇਟਸ ਹੈ, ਜੇ ਉਹਦਾ ਅਭਿਮਾਨ ਹੈ, ਉਹਦਾ ਹੰਕਾਰ ਹੈ, ਅਤੇ ਉਹ ਫਿਰ ਸੋ ਨਰਕ ਪਾਤੀ, ਉਹ ਨਰਕ ਪਾਤੀ ਨਰਕ ਦਾ ਅਧਿਕਾਰੀ ਹੁੰਦਾ ਹੈ। ਅਤੇ ਫਿਰ ਉਹ ਕੁੱਤੇ ਦੀ ਜੂਨ ਵਿੱਚ ਕਿਸੇ ਵੀ ਤਰ੍ਹਾਂ ਦਾ ਕੁੱਤਾ ਹੋ ਸਕਦਾ ਹੈ। ਕੁੱਤੇ ਦੀਆਂ ਵੀ ਬੜੀਆਂ ਨਸਲਾਂ ਹਨ ਅਤੇ ਉਹ ਕੁੱਤੇ ਦੀ ਜੂਨ ਵਿੱਚ ਪਾਊਗਾ। ਜੋ ਜਾਣੇ ਮੈਂ ਜੋਨਵੰਤ, ਸੋ ਹੋਵਤ ਬਿਸ਼ਠਾ ਕਾ ਜੰਤ। ਜਿਹੜਾ ਆਪਣੇ ਆਪ ਨੂੰ ਜੋਨਵੰਤ ਅਖਵਾਉਂਦਾ ਹੈ ਜਾਂ ਸਮਝਦਾ ਹੈ ਅਤੇ ਉਹਦਾ ਫਿਰ ਜਿਹੜਾ ਅੱਗੇ ਜਿਹੜਾ ਜਨਮ ਹੈ ਸੋ ਹੋਵਤ ਬਿਸ਼ਠਾ ਕਾ, ਉਹ ਅੱਗੇ ਉਹਨੂੰ ਫਿਰ ਵੀ ਦੁਬਾਰਾ ਫਿਰ ਜਨਮ ਮਿਲੇਗਾ। ਬਿਸ਼ਠਾ ਦਾ ਕੀੜਾ ਕਹਿ ਲਓ ਜਾਂ ਬਿਸ਼ਠਾ ਕਾ ਜੰਤ। ਅਤੇ ਮਾਇਆ ਦਾ ਵਿੱਚ ਕੋਈ ਵੀ ਉਹਦਾ ਜਨਮ ਹੋ ਸਕਦਾ, ਜਿਹਦੇ ਵਿੱਚ ਉਹ ਬੜਾ ਸੁੰਦਰ ਫੁੱਲ ਵੀ ਹੋ ਸਕਦਾ, ਸੁੰਦਰ ਕੋਈ ਪੰਛੀ ਹੋ ਸਕਦਾ, ਸੁੰਦਰ ਕੁਛ ਵੀ ਹੋ ਸਕਦਾ, ਜਿੰਨੀਆਂ ਵੀ ਖਾਣੀਆਂ ਹਨ ਉਹਨਾਂ ਵਿੱਚੋਂ। ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੂਨੀ ਭਰਮ ਆਵੈ। ਜਿਹੜਾ ਆਪਣੇ ਆਪ ਨੂੰ ਬੜਾ ਚੰਗਾ ਕਹਾਉਂਦਾ ਹੋਵੇ ਕਿ ਮੈਂ ਬੜਾ ਚੰਗੇ ਕਰਮ ਕਰਦਾ ਹੈ, ਮੋਸਟਲੀ ਜਿਹੜੇ ਸਾਤਕੀ ਸੁਭਾਅ ਦੇ ਹੁੰਦੇ ਹਨ ਉਹ ਆਪਣੇ ਆਪ ਨੂੰ ਇੱਦਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਕਰਮ ਕਰ ਰਹੇ ਧਰਮ ਦੇ, ਬਾਕੀ ਕੋਈ ਨਹੀਂ ਕਰ ਰਿਹਾ ਹੈਗਾ। ਅਤੇ ਉਹ ਵੀ ਫਿਰ ਕੀ ਹੈਗਾ ਕਿ ਜਨਮ ਮਰੇ, ਮਰਦਾ ਜੰਮਦਾ ਫਿਰ ਅੱਗੇ ਤੋਂ ਅੱਗੇ ਜੂਨਾਂ ਵਿੱਚ ਭਰਮ ਕੇ ਆਉਂਦਾ ਰਹਿੰਦਾ ਹੈਗਾ। ਧਨ ਭੂਮਿਕਾ ਜੋ ਕਰੇ ਗਵਾਨ, ਸੋ ਮੂਰਖ ਅੰਧਾ ਗਿਆਨ। ਜੇ ਕੋਈ ਧਨ ਜਾਂ ਭੂਮੀ ਜ਼ਮੀਨ ਦਾ ਹੰਕਾਰ ਕਰੇ ਅਤੇ ਉਹਨੂੰ ਕਹਿੰਦੇ ਕਿ ਉਹ ਤਾਂ ਮੂਰਖ ਹੈ, ਅੰਧਾ ਹੈ, ਅਗਿਆਨੀ ਹੈ। ਕਿਉਂਕਿ ਜਿਹੜੀ ਇਹ ਵਸਦਾ ਹੈ ਜਾਂ ਧਨ ਹੈ ਜਾਂ ਭੂਮੀ ਹੈ ਕਿਸੇ ਦੇ ਨਾਲ ਤਾਂ ਜਾਣੀ ਨਹੀਂ ਜਦੋਂ ਸਰੀਰ ਛੱਡ ਜਾਣਾ, ਫਿਰ ਉਹਦਾ ਹੰਕਾਰ ਕਰਨਾ ਜਿਹੜਾ ਅਗਿਆਨਤਾ ਹੀ ਹੈ, ਹੋਰ ਕੁਛ ਨਹੀਂ ਹੈ। ਕਰ ਕਿਰਪਾ ਜਿਸ ਕੈ ਹਿਰਦੇ ਗਰੀਬੀ ਵਸਾਵੈ, ਨਾਨਕ ਇਹਾ ਮੁਕਤ ਆਗੇ ਸੁਖ ਪਾਵੈ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ 'ਤੇ ਕਿਰਪਾ ਹੋ ਜਾਵੇ ਅਤੇ ਉਹਦੇ ਹਿਰਦੇ ਵਿੱਚ ਗਰੀਬੀ ਵਸ ਜਾਵੇ ਅਤੇ ਨਾਨਕ ਜੀ ਕਹਿੰਦੇ ਉਹ ਇੱਥੇ ਮੁਕਤ ਆ ਅਤੇ ਅੱਗੇ ਵੀ ਸੁੱਖ ਪਾਉਂਦਾ ਹੈ। ਲੋਕ ਸੁਖੀ ਉੱਪਰ ਲੋਕ ਸਹੇਲੇ ਉਹਦੇ ਹੋ ਜਾਂਦੇ ਹਨ। ਗਰੀਬੀ ਦਾ ਮਤਲਬ ਕੋਈ ਪੈਸੇ ਵਾਲੀ ਗਰੀਬੀ ਨਹੀਂ ਹੈ ਕਿ ਕੋਈ ਪੈਸਾ ਨਹੀਂ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਗਰੀਬੀ ਗਦਾ ਹਮਾਰੀ ਖੰਨਾ ਸਗਲ ਰੇਨ ਚਾਰੀ, ਇਸ ਆਗੇ ਕੋ ਨਾ ਟਿਕੈ ਵੇਕਾਰੀ,
ਗੁਰ ਪੂਰੇ ਇਹ ਗੱਲ ਸਾਰੀ। ਸਤ ਸੰਤੋਖ ਹੈ ਜਿਹੜਾ ਉਹ ਗਦਾ ਹੈਗੀ ਹੈ, ਤੇ ਉਹਦੇ ਅੱਗੇ ਕਿਉਂਕਿ ਸਾਰੇ ਜਿਹੜੇ ਹੋਰ ਗਿਆਨ ਹੈਗੇ ਉਹਨਾਂ ਨੂੰ ਸਮਝਣ ਤੋਂ ਬਾਅਦ ਹੀ ਜਿਹੜਾ ਅਖੀਰ ਵਿੱਚ ਸੱਚ ਦਾ ਗਿਆਨ ਹੁੰਦਾ ਹੈ, ਪਹਿਲਾਂ ਦੂਸਰੇ ਜਿਹੜੇ ਮਾਇਆ ਦੇ ਗਿਆਨ ਨੂੰ ਸਮਝਣ ਤੋਂ ਬਾਅਦ 'ਚ। ਇਸ ਕਰਕੇ ਇਹ ਜਿਹੜਾ ਹੈਗਾ ਰੇਨ ਹੁੰਦਾ ਹੈ, ਤੇ ਇਹ ਜਿਹੜਾ ਦੂਸਰਿਆਂ ਨੂੰ ਕਿਸੇ ਨੂੰ ਵੀ ਜਿਹਦੀ ਜ਼ਰੂਰਤ ਉਹਦੀ ਅੱਖ ਵਿੱਚ ਪਾਉਣ, ਉਹਦੀ ਬੁੱਧੀ ਵਿੱਚ ਪਾਉਣ ਵਾਲਾ ਸੁਰਮਾ ਹੁੰਦਾ ਹੈਗਾ, ਤੇ ਇਹਦੇ ਅੱਗੇ ਕੋਈ ਵੀ ਵਿਕਾਰ ਨਹੀਂ ਟਿਕਦਾ ਜਿਹਦੇ ਕੋਲ ਸੱਚ ਦਾ ਗਿਆਨ ਹੁੰਦਾ। ਇਸ ਕਰਕੇ ਗਰੀਬੀ ਗਦਾ ਜਿਹੜੀ ਹੈਗੀ ਆ ਉਹ ਸੱਚ ਦਾ ਗਿਆਨ ਹੈ, ਤੇ ਗੁਰ ਪੂਰੇ ਗਿਆਨ ਤੋਂ ਇਸ ਗੱਲ ਦੀ ਸਮਝ ਆਉਂਦੀ ਹੈਗੀ। ਕਿਉਂਕਿ ਜਦੋਂ ਕਿਸੇ ਕੋਲ ਗਰੀਬੀ ਦੀ ਗਦਾ ਹੋਵੇ, ਸੱਚ ਦਾ ਗਿਆਨ ਹੋਵੇ, ਕਿਉਂਕਿ ਉਹਨੂੰ ਮਾਇਆ ਦਾ ਗਿਆਨ ਵੀ ਹੈ ਤੇ ਸੱਚ ਦਾ ਵੀ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੋਧਤ ਸੀਜਿਆ ਗੁਰ ਪ੍ਰਸਾਦ ਤਤ ਸਭ ਬੂਝਿਆ। ਸੋਧ ਕੇ ਉਹਨੇ ਸਮਝਿਆ ਹੈ, ਤੇ ਇਸ ਤਰ੍ਹਾਂ ਉਹਨੂੰ ਤੱਤ ਦੀ ਸਮਝ ਆਈ ਹੈਗੀ ਆ। ਗਰੀਬੀ ਜਿਹੜੀ ਹਿਰਦੇ ਦੀ ਗਰੀਬੀ, ਜਿਹੜੀ ਸੱਚ ਦੇ ਗਿਆਨ ਦੀ ਗਰੀਬੀ ਹੈ, ਜਿਹੜੀ ਸੱਚ ਦੇ ਗਿਆਨ ਦੀ ਨਿਮਰਤਾ ਕਹਿ ਲਓ, ਜਿਹਦੇ ਕੋਲ ਉਹਦੀ ਕਿਰਪਾ ਹੁੰਦੀ ਹੈ ਉਹਨੂੰ ਇਹਦੀ ਸਮਝ ਆਉਂਦੀ ਹੈ, ਉਹਦੇ ਹਿਰਦੇ 'ਚ ਵੱਸਦਾ ਹੈ ਸੱਚ ਦਾ ਗਿਆਨ। ਫਿਰ ਉਹ ਇੱਥੇ ਮੁਕਤ ਹੋ ਜਾਂਦਾ ਤੇ ਅੱਗੇ ਵੀ ਉਹਨੂੰ ਸੁੱਖ ਮਿਲਦਾ ਹੈਗਾ। ਅੱਗੇ ਭਾਵ ਕੀ ਹੈ ਕਿ ਜਦੋਂ ਕਿਸੇ ਨੂੰ ਗਿਆਨ ਹੋ ਜਾਂਦਾ ਤਾਂ ਫਿਰ ਉਹਦਾ ਜਿਹੜਾ ਅਵਸਥਾ ਹੈਗੀ ਉਹ ਜਿਹੀ ਰਹੇਗੀ ਜਿਹੋ ਜਿਹੀ ਹੁਣ ਹੈਗੀ ਆ, ਜੇ ਗਿਆਨ ਹੋ ਜਾਏਗਾ। ਧਨਵੰਤਾ ਹੋਏ ਕਰ ਗਰਭਾਵੈ, ਤ੍ਰਿਣ ਸਮਾਨ ਕਛ ਸੰਗ ਨਾ ਜਾਵੇ। ਜੇ ਕੋਈ ਪੈਸੇ ਦਾ ਹੰਕਾਰ ਕਰੇ ਤਾਂ ਉਹਦੇ ਨਾਲ ਜਿਹੜਾ ਹੈਗਾ ਇੱਕ ਤਿਣਕਾ ਵੀ ਜਾਣ ਵਾਲਾ ਨਹੀਂ ਹੈਗਾ ਇਹ, ਤੇ ਉਹਦਾ ਜਿਹੜਾ ਹੰਕਾਰ ਕਰਨਾ ਇਹ ਅਗਿਆਨਤਾ ਹੀ ਹੈ। ਬਹੁ ਲਸਕਰ ਮਾਨਕ ਉੱਪਰ ਕਰਆਸ, ਪਲ ਭੀਤਰ ਤਾਕਾ ਹੋਏ ਵਿਨਾਸ਼। ਹੁਣ ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜੇ ਕਿਸੇ ਕੋਲ ਬਹੁਤ ਵੱਡੇ ਲਸਕਰ ਦਾ ਭਾਵ ਬਹੁਤ ਵੱਡੀ ਫੌਜ ਹੋਵੇ, ਹੋਰ ਨਾਲ ਹੋਰ ਰੱਖਿਆ ਵਿੱਚ ਬਹੁਤ ਸਾਰੇ ਕਰਮਚਾਰੀ ਹੋਣ, ਮਨੁੱਖ ਦੀ ਮਤਲਬ ਰੱਖਿਆ ਵਾਸਤੇ ਹੋਣ, ਉਹਨਾਂ ਦੇ ਉੱਪਰ ਉਹਨੂੰ ਵਿਸ਼ਵਾਸ ਹੋਵੇ ਕਿ ਮੇਰੀ ਰੱਖਿਆ ਕਰ ਸਕਦੇ ਹਨ, ਪਰ ਸਤਿਗੁਰੂ ਜੀ ਕਹਿੰਦੇ ਪਲ ਭੀਤਰ ਤਾਕਾ ਹੋਏ ਵਿਨਾਸ਼। ਇੱਕ ਛਣ ਦੇ ਵਿੱਚ ਫਿਰ ਵੀ ਉਸਦਾ ਵਿਨਾਸ਼ ਹੋ ਸਕਦਾ ਹੈ, ਕਿਉਂਕਿ ਹੁਕਮ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਹੈਗਾ। ਸਭ ਤੇ ਆਪ ਜਾਣੇ ਬਲਵੰਤ, ਖਿਨਵੇਂ ਹੋਏ ਜਾਏ ਪਸਮੰਤ। ਕਿ ਜੇ ਕੋਈ ਆਪਣੇ ਆਪ ਨੂੰ ਬਹੁਤ ਬਲਵਾਨ ਤਕੜਾ ਅਖਵਾਉਂਦਾ ਹੋਵੇ ਜਾਂ ਸਮਝਦਾ ਹੋਵੇ, ਤੇ ਉਸਦਾ ਵੀ ਇੱਕ ਛਿਣ ਵਿੱਚ ਹੀ ਜਿਹੜੇ ਉਹ ਭਸਮ ਦੀ ਢੇਰੀ ਬਣ ਸਕਦਾ ਹੈ। ਕਿਸੇ ਨਾ ਬਦੈ ਆਪ ਅਹੰਕਾਰੀ, ਧਰਮ ਰਾਏ ਤਿਸ ਕਰੇ ਖੁਆਰੀ। ਕਿਸੇ ਨੂੰ ਵੀ ਵੱਡਾ ਨਹੀਂ ਸਮਝਦਾ ਹੋਵੇ ਤੇ ਆਪ ਹੰਕਾਰੀ ਹੋਣ ਕਰਕੇ ਆਪਣੇ ਆਪ ਨੂੰ ਸਭ ਤੋਂ ਵੱਡਾ ਸਮਝਦਾ ਹੋਵੇ, ਤਾਂ ਇਸ ਕਰਕੇ ਜਿਹੜਾ ਧਰਮ ਰਾਏ ਹੈਗਾ, ਸੱਚ ਜਿਹੜਾ ਹੈਗਾ, ਉਸ ਦੀ ਖੁਆਰੀ ਹੋਏਗੀ, ਉਸ ਦੇ ਅੱਗੇ ਉਹਦੀ ਖੁਆਰੀ ਹੋਊਗੀ। ਕਿਉਂਕਿ ਆਪਸ ਕੋ ਜੋ ਜਾਣੇ ਉੱਚਾ ਸੋਈ ਗਨੀਏ ਸਭ ਤੇ ਨੀਚਾ। ਕਿਉਂਕਿ ਜਿਹੜਾ ਆਪਣੇ ਆਪ ਨੂੰ ਵੱਡਾ ਅਖਾਉਣਾ ਹੈਗਾ ਉਹੀ ਤਾਂ ਸਭ ਤੋਂ ਵੱਡੀ ਅਗਿਆਨਤਾ ਹੈ। ਇਸ ਕਰਕੇ ਸੱਚ ਦੇ ਅੱਗੇ, ਹੁਕਮ ਦੇ ਅੱਗੇ ਉਸ ਨੂੰ ਖੁਆਰੀ ਦਾ ਸਾਹਮਣਾ ਕਰਨਾ ਪਵੇਗਾ। ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਸੋ ਜਨ ਨਾਨਕ ਦਰਗਹਿ ਪ੍ਰਵਾਨ। ਗਿਆਨ ਦੀ ਕਿਰਪਾ ਨਾਲ ਜਿਸ ਨੇ ਆਪਣੇ ਅਹੰਕਾਰ ਨੂੰ ਮਿਟਾ ਲਿਆ ਹੋਵੇ, ਉਹ ਜਿਹੜਾ ਜਨ ਹੈ ਉਹ ਹੀ ਦਰਗੇ ਵਿੱਚ ਪ੍ਰਵਾਨ ਹੁੰਦਾ ਹੈ। ਇਸ ਕਰਕੇ ਜਿਹੜਾ ਹੰਕਾਰ ਹੈ, ਹੰਕਾਰ ਨੂੰ ਜਿਹੜਾ ਸਮਝਣਾ ਹੈ ਬਹੁਤ ਹੀ ਜ਼ਰੂਰੀ ਹੈ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਹਉਮੈ ਬੂਝੇ ਤਾਂ ਦਰ ਸੂਝੇ, ਗਿਆਨ ਵੀ ਹੋਣਾ ਕਤ ਕਤ ਲੂਝੇ। ਕਿ ਜਿੰਨਾ ਚਿਰ ਆਪਾਂ ਹੰਕਾਰ ਨੂੰ ਨਹੀਂ ਬੁੱਝਦੇ, ਉਨਾ ਚਿਰ ਜਿਹੜਾ ਹੈਗਾ ਇਹ ਗਿਆਨ ਤੋਂ ਬਗੈਰ ਇਹ ਕਦੀ ਇੱਧਰ ਕਦੀ ਉੱਧਰ ਮੁੜ ਜੰਮਦਾ ਮਰਦਾ ਹੈਗਾ। ਹਉਮੈ ਕੀ ਹੈਗਾ? ਉਹਦੇ ਹਉਮੈ ਇਹ ਹੀ ਬੰਧਨਾ ਫਿਰ ਜੋਨੀ ਪਾਏ। ਕਿ ਹਉਮੈ ਦਾ ਇਹ ਇਹੋ ਜਿਹੀ ਚੀਜ਼ ਹੈਗੀ ਹੈ ਕਿ ਇਸ ਕਰਕੇ ਮੁੜ ਜੂਨਾ ਵਿੱਚ ਆਉਂਦਾ ਹੈ। ਫਿਰ ਅੱਗੇ ਬਚਨ ਆਉਂਦਾ ਹੈ, ਹਉਮੈ ਕਿੱਥੋਂ ਉਪਜੈ ਕਿਤ ਸੰਜਮੇ ਜਾਏ। ਵੀ ਹਉਮੈ ਕਿੱਥੋਂ ਪੈਦਾ ਹੁੰਦੀ ਹੈ ਤੇ ਕਿਸ ਤਰੀਕੇ ਨਾਲ ਇਹ ਜਾ ਸਕਦੀ ਹੈ। ਫਿਰ ਸਤਿਗੁਰੂ ਜੀ ਅੱਗੇ ਪੰਕਤੀ ਵਿੱਚ ਉਪਦੇਸ਼ ਕਰਦੇ ਹਨ, ਕਿਰਪਾ ਕਰੇ ਜਿਸ ਆਪਣੀ ਗੁਰ ਕਾ ਸ਼ਬਦ ਕਮਾਏ, ਨਾਨਕ ਕਹੇ ਸੁਣੋ ਜਨੋ ਇਹ ਤਾਂ ਸੰਜਮ ਦੁੱਖ ਜਾਏ। ਇਹਨੇ ਆਪਣੇ ਆਪ ਤੇ ਹੀ ਕਿਰਪਾ ਕਰਨੀ ਹੈ। ਭਾਵ ਆਪ ਹੀ ਜੇ ਗੁਰਬਾਣੀ ਦੇ ਉਪਦੇਸ਼ ਨੂੰ ਸੁਣੂਗਾ, ਮੰਨੂਗਾ, ਸਮਝੂਗਾ, ਤੇ ਤਾਂ ਇਹਦੀ ਜਿਹੜੀ ਹਉਮੈ ਜਾ ਸਕਦੀ ਹੈਗੀ ਆ।
ਤੇ ਫਿਰ ਜੇ ਹੁਕਮ ਵਿੱਚ ਚੱਲੇਗਾ ਤਾਂ ਇਹਦੀ ਜਿਹੜੀ ਹੰਕਾਰ ਹੈਗਾ ਉਹਦਾ ਲੈਵਲ ਜਿਹੜਾ ਛੋਟਾ ਹੋ ਸਕਦਾ ਹੈ। ਜਿਵੇਂ ਕਿ ਇੱਕ ਹੋਰ ਬਚਨ ਵੀ ਆਉਂਦਾ ਹੈ, ਗੁਣ ਗਾਵਤ ਤੇਰੀ ਉਤਰ ਸਮੈਲ ਬਿਨ ਸਜਾਏ ਹਉਮੈ ਵਿਖ। ਜੇ ਗੁਰਬਾਣੀ ਦਾ ਉਪਦੇਸ਼ ਦੇ ਗੁਣ ਗਾਊਗਾ ਤਾਂ ਜਿਹੜੀ ਹਉਮੈ ਇਹਦੀ ਫੈਲ ਰਹੀ ਉਹ ਘੱਟ ਸਕਦੀ ਹੈਗੀ ਹੈ, ਕਿਉਂਕਿ ਗਿਆਨ ਨਾਲ ਹੀ ਇਹਦਾ ਜਿਹੜਾ ਛੁਟਕਾਰਾ ਹੋ ਸਕਦਾ ਹੈਗਾ। ਕਿਉਂਕਿ ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ। ਜਿਹੜਾ ਹਉਮੈ ਨੂੰ ਸਭ ਤੋਂ ਵੱਡਾ ਰੋਗ ਮੰਨਿਆ ਗਿਆ ਹੈ। ਵੱਡਾ ਰੋਗ ਇਸ ਕਰਕੇ ਮੰਨਿਆ ਗਿਆ ਕਿ ਹਉਮੈ ਨਾਵੇ ਨਾਲ ਵਿਰੋਧ ਹੈ, ਕਿਉਂਕਿ ਜਿੱਥੇ ਹੰਕਾਰ ਹੁੰਦਾ ਹੈ ਉੱਥੇ ਇਹ ਸੱਚ ਦਾ ਵਿਰੋਧ ਕਰਦਾ ਹੈ, ਹੁਕਮ ਦਾ ਵਿਰੋਧ ਕਰਦਾ ਹੈ। ਜਿੱਥੇ ਹੰਕਾਰ ਹੁੰਦਾ ਉੱਥੇ ਸੱਚ ਨਹੀਂ ਹੁੰਦਾ ਹੈ, ਉੱਥੇ ਮੈਂ ਮੇਰੀ ਹੁੰਦੀ ਹੈ। ਇਸ ਕਰਕੇ ਜਿਹੜਾ ਹਉਮੈ ਵੱਡਾ ਰੋਗ ਹੈ, ਕਿਉਂਕਿ ਸੱਚ ਨੂੰ ਲੈਣ ਵਿੱਚ ਇਹੀ ਸਭ ਤੋਂ ਵੱਡੀ ਜਿਹੜੀ ਹੈਗੀ ਆ ਅੜਿੱਕਾ ਹੈਗਾ ਇਹੋ ਹੀ ਹੈ। ਇਸ ਕਰਕੇ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਗੁਰਬਾਣੀ ਦਾ ਵਚਨ ਹੈ, ਹਉ ਹਉ ਮੈਂ ਵਿੱਚੋਂ ਖੋਵੈ, ਦੂਜਾ ਮਿਟੇ ਇੱਕ ਹੋਵੇ। ਵੀ ਜਿਹੜਾ ਹਉ ਜਾਂ ਮੈਂ ਜਿਹੜੀ ਅੰਦਰੋਂ ਖੋਵੇ, ਭਾਵ ਹਿਰਦੇ ਵਿੱਚ ਅਗਿਆਨਤਾ ਹੁੰਦੀ ਹੈ, ਸਰੀਰ ਕਰਕੇ ਨਹੀਂ ਹੁੰਦੀ ਹੈ। ਇਸ ਕਰਕੇ ਜੇ ਆਪਣੇ ਹਿਰਦੇ ਵਿੱਚੋਂ ਇਹਨੂੰ ਬਾਹਰ ਕੱਢੇ ਕਿ ਮੈਂ ਕੁਛ ਨਹੀਂ ਹੈਗਾ, ਤੇ ਫਿਰ ਇਹ ਦੂਜਾ ਭਾਵ ਮਾਇਆ ਦਾ ਜਿਹੜਾ ਹੈਗਾ ਅਗਿਆਨ ਹੈਗਾ, ਮਾਇਆ ਦਾ ਜਿਹੜਾ ਨਸ਼ਾ ਹੈਗਾ ਜਾਂ ਮਾਇਆ ਦੀਆਂ ਜਿਹੜੀਆਂ ਇੱਛਾਵਾਂ ਹੈਗੀਆਂ ਉਹਨਾਂ ਨੂੰ ਮੇਟ ਲਵੇ, ਫਿਰ ਇਹ ਦੁਬਾਰਾ ਇੱਕ ਹੋ ਸਕਦਾ ਹੈਗਾ। ਇੱਕ ਹੋਣ ਦੇ ਨਾਲ ਫਿਰ ਇਹ ਸੱਚਾ ਹੋ ਸਕਦਾ ਹੈ। ਅਤੇ ਇਸ ਕਰਕੇ ਜਿਹੜਾ ਹਉ ਜਿਹੜੀ ਅੰਦਰਲੇ ਨੂੰ ਹੁੰਦੀ ਹੈ, ਮੈਂ ਜਿਹੜੀ ਉਹ ਮਨ ਵਿੱਚ ਹੁੰਦੀ ਹੈ। ਕਿਉਂਕਿ ਜਦੋਂ ਜਾਣਦਾ ਹੈਗਾ ਕਿ ਮੈਂ ਸਰੀਰ ਹੈਗਾ, ਮੈਂ ਕੀਤਾ, ਮੈਂ ਆਹ ਕਰਤਾ, ਮੈਂ ਉਹ ਕਰਤਾ, ਇਹ ਸਭ ਮੈਂ ਆਪਣੇ ਆਪ ਨੂੰ ਸਰੀਰ ਸਮਝਣ ਕਰਕੇ ਹੈਗੀ ਹੈ। ਅਤੇ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਚਿੱਤ ਅਚੇਤ ਚਿੰਤਾ ਬੱਧਾ ਆਵੇ ਜਾਏ। ਹੁਣ ਜਿਹੜਾ ਆਪਣਾ ਮੂਲ ਹੈ ਉਹਦੇ ਵਿੱਚ ਹੀ ਜਿਹੜਾ ਅਗਿਆਨਤਾ ਹੁੰਦੀ ਹੈ, ਵਾਸ਼ਨਾਵਾਂ ਹੁੰਦੀਆਂ, ਜਿਹਦੇ ਕਰਕੇ ਉਹ ਆਉਂਦਾ ਹੈ। ਉਹਨੂੰ ਜਿਹੜਾ ਸਰੀਰ ਜਦੋਂ ਮਿਲਦਾ, ਸਰੀਰ ਮਿਲਣ ਤੋਂ ਬਾਅਦ ਜਿਹੜਾ ਮਨ ਹੈ, ਮਨ ਮੈਂ ਕਹਿੰਦਾ ਕਿ ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਜਬ ਜਾਣੇ ਮੈਂ ਕੁਛ ਕਰਤਾ ਤਬ ਲਗ ਗਰਭ ਜੋਨੀ ਮੈਂ ਫਿਰਦਾ। ਜਿੰਨਾ ਚਿਰ ਸੋਚਦਾ ਕਿ ਮੈਂ ਕੁਛ ਕਰਦਾ ਹੈਗਾ, ਉਹਨਾਂ ਚਿਰ ਇਹ ਗਰਭ ਦੀਆਂ ਵੱਖਰੀਆਂ ਜੂਨਾਂ ਵਿੱਚ ਘੁੰਮਦਾ ਹੈ। ਪਰ ਇਹ ਹਉ ਹੁੰਦੀ ਨਹੀਂ ਹੈਗੀ। ਅਗਿਆਨਤਾ ਕਰਕੇ ਮੰਨ ਲੈਂਦਾ ਕਿ ਮੈਂ ਕੁਛ ਹੈਗਾ। ਜੇ ਕੁਛ ਹੈਗਾ ਤਾਂ ਫਿਰ ਇਹ ਤੋਂ ਸਰੀਰ ਛੱਡ ਕੇ ਜਾਂਦਾ ਕਿਉਂ ਹੈਗਾ? ਜਿਹੜਾ ਜਾਂਦਾ ਹੈਗਾ ਉਹਦਾ ਇਹਨੂੰ ਪਤਾ ਨਹੀਂ ਹੈਗਾ। ਹੁਣ ਜਿਹੜਾ ਸਾਰਾ ਕੁਛ ਕਰਦੀ ਉਹ ਆਤਮਾ ਕਰਦੀ ਹੈ, ਸਰੀਰ ਤਾਂ ਸਿਰਫ ਇੱਕ ਮੀਡੀਅਮ ਹੈਗਾ। ਇਸ ਕਰਕੇ ਜਿਹੜਾ ਹਉਮੈ ਕਰਕੇ ਇਹ ਮੁੜ ਹਉਮੈ ਇਹੀ ਬੰਧਨਾ ਫਿਰ ਜੋਨੀ ਪਾਏ। ਹਉਮੈ ਦਾ ਇਹੀ ਸਭ ਤੋਂ ਵੱਡਾ ਪ੍ਰੋਬਲਮ ਹੈ ਕਿ ਇਹਦੇ ਕਰਕੇ ਆਪਾਂ ਮੁੜ ਜੂਨਾਂ ਵਿੱਚ ਆਉਂਦੇ ਹੈਗੇ ਹਾਂ ਅਤੇ ਇੱਥੇ ਦੁੱਖ ਭੋਗਦੇ ਹਾਂ। ਜੇ ਤੋਂ ਬਚਣਾ ਹੈ ਤਾਂ ਆਪਾਂ ਨੂੰ ਹੁਕਮ ਵਿੱਚ ਚੱਲਣਾ ਪਵੇਗਾ। ਹੁਕਮ ਵਿੱਚ ਚੱਲਣ ਦੇ ਨਾਲ ਜਿਹੜਾ ਇਹ ਹਉਮੈ ਦਾ ਜਿਹੜਾ ਗ੍ਰਾਫ ਹੈਗਾ, ਹਉਮੈ ਦੀ ਜਿਹੜੀ ਅੱਗ ਹੈ ਜਾਂ ਹਉਮੈ ਦਾ ਜਿਹੜਾ ਨਸ਼ਾ ਹੈ, ਹੌਲੀ ਹੌਲੀ ਉਤਰਦਾ ਹੈ। ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਸੋ ਜਨ ਨਾਨਕ ਦਰਗਹਿ ਪ੍ਰਵਾਨ। ਕੋਟ ਕਰਮ ਕਰੇ ਹੋਂ ਧਾਰੇ, ਸ਼ਰਮ ਪਾਵੈ ਸਗਲੇ ਵਰਤਾਰੇ। ਜੇ ਕਰੋੜਾਂ ਹੀ ਚੰਗੇ ਕੰਮ ਕਰੇ ਅਤੇ ਅੰਦਰ ਜਿਹੜਾ ਹੰਕਾਰ ਨੂੰ ਧਾਰਨ ਕਰ ਲਵੇ ਕਿ ਮੈਂ ਬਹੁਤ ਚੰਗਾ ਹਾਂ, ਇਸ ਦੇ ਨਾਲ ਜਿਹੜੀ ਉਹਦੀ ਸਾਰੀ ਕੀਤੀ ਕਰਾਈ ਮਿਹਨਤ ਹੈ ਜਿਹੜੀ ਉਹ ਬਿਰਥੀ ਚਲੇ ਜਾਂਦੀ ਹੈਗੀ ਆ। ਅਨੇਕ ਤਪੱਸਿਆ ਕਰੇ ਅਹੰਕਾਰ, ਨਰਕ ਸੁਰਗ ਫਿਰ ਅਵਤਾਰ। ਜੇ ਸਰੀਰਕ ਲੈਵਲ 'ਤੇ ਤਪੱਸਿਆ ਦੇ ਅਨੇਕ ਤਰੀਕਿਆਂ ਨਾਲ ਤਪੱਸਿਆ ਕਰੇ ਅਤੇ ਅੰਦਰ ਉਹਦੇ ਨਾਲ ਹੰਕਾਰ ਪੈਦਾ ਹੁੰਦਾ ਹੈ, ਅਤੇ ਇਸ ਕਰਕੇ ਨਰਕ ਸੁਰਗ ਭਾਵ ਫਿਰ ਜੰਮਦਾ ਮਰਦਾ, ਫਿਰ ਮੁੜ ਜੰਮਦਾ ਮਰਦਾ ਹੈਗਾ। ਅਵਤਾਰ ਦਾ ਵੀ ਮਤਲਬ ਇਹ ਹੈ ਕਿ ਦੁਬਾਰਾ ਜਨਮ ਲੈਂਦਾ ਰਹਿੰਦਾ ਹੈਗਾ। ਅਨੇਕ ਯਤਨ ਕਰ ਆਤਮ ਨਹੀਂ ਡਰਾਵੈ, ਹਰ ਦਰਗਹਿ ਕੋ ਕੈਸੇ ਗਵੇ। ਜੇ ਅਨੇਕਾਂ ਯਤਨ ਕਰਨ ਦੇ ਬਾਵਜੂਦ ਵੀ ਇਹਦੇ ਅੰਦਰ ਦਇਆ ਨਹੀਂ ਪੈਦਾ ਹੋਈ, ਇਹਦਾ ਮਨ ਕਿਸੇ ਦੀ ਹੈਲਪ ਕਰਨ ਲਈ ਸੱਚ ਦੇ ਗਿਆਨ ਦੇ ਤਾਂ ਲੈਵਲ ਦੀ ਗੱਲ ਹੈਗੀ ਇੱਥੇ, ਕਿ ਕਿਸੇ ਨੂੰ ਜੇ ਸੱਚ ਦੇ ਗਿਆਨ ਦੀ ਲੋੜ ਹੈ ਅਤੇ ਇਹਦੇ ਕੋਲ ਥੋੜ੍ਹਾ ਬਹੁਤਾ ਗਿਆਨ ਹੈ ਅਤੇ ਜੇ ਦੇ ਸਕਦਾ ਹੈ ਤਾਂ ਇਹਨੂੰ ਦੇਣਾ ਚਾਹੀਦਾ ਹੈ। ਅਤੇ ਜੇ ਨਹੀਂ ਦਿੰਦਾ, ਇਹਦਾ ਮਤਲਬ ਇਹਦੀ ਆਤਮਾ ਜਿਹੜੀ ਉਹ ਪਸੀਜਦੀ ਨਹੀਂ ਜਾਂ ਉਹ ਦਰਵਦੀ ਨਹੀਂ ਹੈ, ਭਾਵ ਇਹਦੇ ਅੰਦਰ ਦਇਆ ਨਹੀਂ ਪੈਦਾ ਹੁੰਦੀ ਹੈ। ਜਿਹੜਾ ਸੱਚ ਦੇ ਗਿਆਨ ਨੂੰ ਜਾਂ ਸੱਚ ਦੀ ਜਿਹੜੀ ਸੱਚਖੰਡ ਆ ਉਹ ਉੱਥੇ ਕਿਵੇਂ ਜਾ ਸਕਦਾ ਹੈ? ਇਸ ਕਰਕੇ ਜਿਹੜੀ ਆਤਮਾ ਹੈਗੀ ਹੈ
ਉਹਦੇ ਅੰਦਰ ਦਇਆ ਦੀ ਇੱਛਾ ਜਾਂ ਦੇਣ ਦੀ ਇੱਛਾ ਬਹੁਤ ਹੋਣੀ ਜ਼ਰੂਰੀ ਹੈਗੀ ਹੈ, ਕਿਉਂਕਿ ਸਾਰਾ ਕੁਛ ਤਾਂ ਪਰਮੇਸ਼ਰ ਦਾ ਹੀ ਸਾਰਾ ਪਰਿਵਾਰ ਹੈ। ਆਪਾਂ ਸਾਰੇ ਮਾਨਸ ਕੀ ਜਾਤ ਸਭ ਏਕ ਪਹਿਚਾਨ ਵੋ, ਇੱਕ ਦਾ ਹੀ ਜਿਹੜਾ ਰੂਪ ਹੈਗਾ। ਇਹ ਵਿਸ਼ਵ ਸੰਸਾਰ ਤੋਂ ਜੋ ਦੇਖਦੇ ਹਰ ਕਾ ਰੂਪ ਹੈ, ਹਰ ਦਾ ਰੂਪ ਹੀ ਹੈਗਾ। ਜੇ ਇਹ ਦੇਖ ਕੇ ਆਪਾਂ ਹਰੇਕ ਨੂੰ ਸਮਝਾਂਗੇ ਤਾਂ ਆਪਣੇ ਅੰਦਰ ਜਿਹੜੀ ਹੈ ਉਹ ਦਇਆ ਪੈਦਾ ਹੋਗੀ। ਆਪਣੀ ਆਤਮਾ ਜਿਹੜੀ ਦੂਸਰੇ ਨੂੰ ਦੇਖ ਕੇ ਦਰਵੇਗੀ। ਆਪਸ ਕੋ ਜੋ ਭਲਾ ਕਹਾਵੇ ਤਿਸੇ ਭਲਾਈ ਨਿਕਟ ਨਾ ਆਵੇ। ਹੁਣ ਜਿਹੜਾ ਆਪਣੇ ਆਪ ਨੂੰ ਭਲਾ ਕਹਾਉਂਦਾ ਹੈ, ਅਸਲ ਵਿੱਚ ਜਿਹੜੀ ਭਲਾਈ ਉਹਦੇ ਨੇੜੇ ਤੇੜੇ ਵੀ ਨਹੀਂ ਹੁੰਦੀ ਹੈ, ਸਿਰਫ ਇਹ ਵਿਖਾਵਾ ਹੀ ਹੁੰਦਾ ਹੈ। ਸਰਵ ਕੀ ਰੇਨ ਜਾ ਕਾ ਮਨ ਹੋਏ, ਕਹੋ ਨਾਨਕ ਤਾਕੀ ਨਿਰਮਲ ਸੋਏ। ਹੁਣ ਜਿਹੜਾ ਸਾਰਿਆਂ ਦੇ ਮਨਾਂ ਵਿੱਚ ਸੱਚ ਦਾ ਗਿਆਨ ਦੇਣ ਵਾਲਾ ਹੁੰਦਾ, ਸੱਚ ਦਾ ਗਿਆਨ ਸਮਝਾਉਣ ਵਾਲਾ ਹੁੰਦਾ ਹੈ, ਉਹਦੀ ਜਿਹੜੀ ਸੋਏ ਆ, ਭਾਵ ਉਹਦੀ ਜਿਹੜੀ ਵਿਵਹਾਰ ਹੈ ਉਹ ਨਿਰਮਲ ਹੁੰਦਾ ਹੈ। ਉਹਨੂੰ ਲੋਕ ਉਹਦੀ ਜਿਹੜੀ ਵਡਿਆਈ ਲੋਕ ਕਰਦੇ, ਉਹਦੀ ਨਿਰਮਲ ਸੋਏ, ਉਹਦੀ ਲੋਕ, ਕਿਉਂਕਿ ਉਹ ਨਿਰਮਲ ਹੁੰਦਾ ਇਸ ਕਰਕੇ ਉਹਦੀ ਲੋਕ ਵਡਿਆਈ ਕਰਦੇ ਹਨ। ਜਾਂ ਕਹਿ ਲਓ ਕਿ ਉਹਦੀ ਜਿਹੜੀ ਉਹਦੇ ਅੰਦਰ ਕੋਈ ਸਵਾਰਥ ਨਹੀਂ ਹੁੰਦਾ ਅਤੇ ਉਹਦੀ ਜਿਹੜੀ ਸੇਵਾ ਉਹ ਨਿਕਾਮ ਸੇਵਾ ਹੁੰਦੀ ਹੈ। ਜਬ ਲੱਗ ਜਾਣੇ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਾਹੀ ਕੋਏ। ਜਿੰਨਾ ਚਿਰ ਇਹ ਜਿਹੜਾ ਜੀਵ ਹੈਗਾ ਇਹ ਸਮਝਦਾ ਕਿ ਮੈਂ ਕੁਛ ਕਰ ਸਕਦਾ ਹਾਂ, ਉਨਾ ਦੇਰ ਇਹਨੂੰ ਕੋਈ ਸੁੱਖ ਨਹੀਂ ਹੋ ਸਕਦਾ, ਕਿਉਂਕਿ ਇਹ ਅਗਿਆਨਤਾ ਵਿੱਚ ਸਮਝਦਾ ਕਿ ਮੈਂ ਕੁਛ ਕਰਦਾ ਪਰ ਇਹ ਕਰ ਨਹੀਂ ਕੁਛ ਸਕਦਾ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਹਰ ਜਿਉ ਭਾਵੈ ਸੋਈ ਜਿਉ ਕਰਨ, ਕਿ ਜਿਹੜਾ ਹੁਕਮ ਨੂੰ ਚੰਗਾ ਲੱਗਦਾ ਹੈ ਉਹ ਇਹ ਜੀਵ ਕਰਦੇ ਹਨ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨੀ ਮੈਂ ਫਿਰਤਾ। ਜਿੰਨਾ ਚਿਰ ਇਹ ਸਮਝਦਾ ਹੈ ਕਿ ਮੈਂ ਕੁਛ ਕਰਦਾ ਹਾਂ ਜਾਂ ਕੁਛ ਕਰ ਸਕਦਾ ਹਾਂ, ਉਨੀ ਦੇਰ ਇਹ ਜਿਹੜਾ ਮੁੜ ਮੁੜ ਕੇ ਜੂਨਾਂ ਦੇ ਵਿੱਚ ਫਿਰਦਾ ਰਹਿੰਦਾ ਹੈ। ਜਿਹੜੀਆਂ ਗਰਭ ਦੀਆਂ ਜੂਨਾਂ ਹੈਗੀਆਂ ਉਹਨਾਂ ਵਿੱਚ ਆਉਂਦਾ ਰਹਿੰਦਾ ਹੈਗਾ। ਜਬ ਧਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਜੀਤ। ਜਿੰਨਾ ਚਿਰ ਸਮਝਦਾ ਹੈ ਕਿ ਮੇਰਾ ਕੋਈ ਵੈਰੀ ਹੈ, ਕੋਈ ਮਿੱਤਰ ਹੈਗਾ, ਇਹਦਾ ਮਤਲਬ ਇਹ ਇੱਕ ਨਹੀਂ ਸਮਝਦਾ ਹੈਗਾ, ਬਰਾਬਰ ਨਹੀਂ ਸਮਝਦਾ। ਇਹਦੇ ਅੰਦਰ ਦੁਵਿਧਾ ਹੋਣ ਕਰਕੇ ਕਿਸੇ ਨੂੰ ਵੈਰੀ ਮੰਨਦਾ, ਕਿਸੇ ਨੂੰ ਮਿੱਤਰ ਮੰਨਦਾ ਹੈ, ਉਹਨਾਂ ਚਿਰ ਜਿਹੜਾ ਇਹਦਾ ਚਿੱਤ ਹੈਗਾ ਉਹ ਨਿਸ਼ਚਲ ਭਾਵ ਸ਼ੁੱਧ ਚਿੱਤ ਨਹੀਂ ਹੋ ਸਕਦਾ। ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਤੇ ਸਜਾਏ। ਜਿੰਨਾ ਚਿਰ ਇਹ ਮਾਇਆ ਦੇ ਕੰਮਾਂ ਵਿੱਚ ਮਗਨ ਰਹਿੰਦਾ ਹੈ, ਉਨੀ ਦੇਰ ਜਿਹੜਾ ਹੈਗਾ ਹੁਕਮ ਹੈ ਇਹਨੂੰ ਸਜਾਏ ਦਿੰਦਾ। ਸਜਾਏ ਦਾ ਮਤਲਬ ਇੱਥੇ ਕੋਈ ਦੂਸਰੇ ਤਰ੍ਹਾਂ ਸਜਾਏ ਨਹੀਂ ਹੈ। ਸਜਾਏ ਦਾ ਮਤਲਬ ਹੈ ਕਿ ਉਹਦੇ ਕਰਕੇ ਇਹ ਦੁਖੀ ਰਹਿੰਦਾ ਹੈਗਾ। ਆਪਣੀ ਅਗਿਆਨਤਾ ਹੀ ਹੈ ਇਹਦੀ, ਹੋਰ ਤਾਂ ਕੋਈ ਹੁਕਮ ਨੂੰ ਤਾਂ ਸਾਰੇ ਬਰਾਬਰ ਹੀ ਹਨ। ਪ੍ਰਭ ਕਿਰਪਾ ਤੇ ਬੰਧਨ ਟੂਟੇ, ਗੁਰ ਪ੍ਰਸਾਦ ਨਾਨਕ ਹਉ ਛੂਟੇ। ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ, ਜਿਹੜੀ ਪ੍ਰਭ ਕਿਰਪਾ ਤੇ ਬੰਧਨ ਟੁੱਟ ਜਾਂਦੇ ਹਨ। ਹੁਣ ਪ੍ਰਭ ਕਿਰਪਾ ਕੀ ਹੈਗਾ? ਪ੍ਰਭ ਜਿਹੜਾ ਆਪਣਾ ਮੂਲ ਹੈਗਾ, ਉਹਦੀ ਕਿਰਪਾ ਕਿਵੇਂ ਹੋਵੇਗੀ? ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਤ ਬਹਾਲੇ ਪਾਸ। ਜੇ ਕਿਸੇ ਦੇ ਅੰਦਰ ਸੱਚ ਦਾ ਗਿਆਨ ਲੈਣ ਦੀ ਇੱਛਾ ਆਵੇ, ਉਹਨੂੰ ਕੋਲ ਬਿਠਾ ਲਏਗਾ, ਉਹਦੀ ਅਰਦਾਸ ਸੁਣੀ ਜਾਂਦੀ ਹੈਗੀ। ਬਾਕੀ ਹੋਰ ਜਿਹੜਾ ਮਾਇਆ ਦੇ ਗੱਲਾਂ ਹੈਗੀਆਂ, ਮਾਇਆ ਦੇ ਕੰਮ, ਉਹਨਾਂ ਬਾਰੇ ਜਿਹੜਾ ਮੂਲ ਆ ਉਹ ਹੈਲਪ ਨਹੀਂ ਕਰਦਾ ਹੈਗਾ। ਕਿਉਂਕਿ ਇਹ ਆਸ ਰੱਖੋ ਮਨ ਵਾਏ, ਉਹਦੇ ਅੰਦਰ ਇੱਕ ਆਸ ਹੈਗੀ ਸਿਰਫ ਸੱਚ ਨੂੰ ਸਮਝਣ ਦੀ ਹੈਗੀ। ਜੇ ਆਪਾਂ ਗੁਰੂ ਕੀ ਸੇਵਾ ਸ਼ਬਦ ਵਿਚਾਰ ਤੇ ਜੇ ਆਪਾਂ ਉਹਦੇ ਨਾਲ ਗਿਆਨ ਦੀ ਵਿਚਾਰ ਕਰਾਂਗੇ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹਦੀ ਜਿਹੜੀ ਵਿਚਾਰ ਜਦੋਂ ਹੁੰਦੀ ਆ ਉਹਦੇ ਵਿੱਚ ਉਹ ਇਨਵੋਲਵ ਹੁੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਕਿ ਗਿਆਨ ਨਾਲ ਜਿਹੜਾ ਮਨ ਨੂੰ ਬੰਨ੍ਹਿਆ ਜਾ ਸਕਦਾ ਹੈ, ਉਹ ਹੋਰ ਕਿਸੇ ਚੀਜ਼ ਨਾਲ ਗਿਆਨ ਨਹੀਂ ਹੋ ਸਕਦਾ। ਜਾਂ ਇਹ ਵੀ ਗੁਰਬਾਣੀ ਦਾ ਵਾਕ ਹੈ, ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ ਹੋ, ਸਤਿਗੁਰ ਕੇ ਬਲਿਹਾਰੀਐ। ਹੁਣ ਜਿਹੜਾ ਅਦ੍ਰਿਸ਼ਟ ਅਗੋਚਰ ਹੈਗਾ, ਉਹਨੂੰ ਜਿਹੜਾ ਸਮਝਣਾ ਹੈਗਾ ਉਹ ਗਿਆਨ ਦੁਆਰਾ ਹੀ ਸਮਝਿਆ ਜਾ ਸਕਦਾ ਹੈ। ਹੁਣ ਪ੍ਰਭ ਕਿਰਪਾ, ਜੇ ਹੁਣ ਆਪਾਂ ਅੰਦਰ ਜਿੱਦਾਂ ਦਾ ਗਿਆਨ ਪਾਉਂਦੇ ਆ ਅਤੇ ਉਹਦੇ ਹਿਸਾਬ ਨਾਲ ਆਪਣਾ ਮਨ ਰਿਐਕਟ ਕਰਦਾ ਹੈਗਾ। ਉਹਦੇ ਹਿਸਾਬ ਨਾਲ ਆਪਣਾ ਮਨ ਜਿਹੜਾ ਸ਼ਾਂਤ ਅਤੇ ਅਸ਼ਾਂਤ ਰਹਿੰਦਾ। ਹੁਣ ਸਾਰਾ ਦਿਨ ਆਪਣੇ ਜਿਹੜੇ ਥਾਟਸ ਹੈਗੇ ਆ,
ਜੇ ਆਪਣੇ ਅੰਦਰ ਚੰਗੇ ਥਾਟਸ ਆਉਂਦੇ ਆ, ਚੰਗੇ ਥਾਟ ਤਾਂ ਗੁਰਬਾਣੀ ਦਾ ਵਿਚਾਰ ਹੀ ਹੋ ਸਕਦੀ ਹੈ, ਹੋਰ ਕੋਈ ਜਿਹੜਾ ਮਾਇਆ ਦੇ ਥਾਟ ਹੈ ਉਹਨੂੰ ਚੰਗੇ ਥਾਟ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਜੇ ਗੁਰਬਾਣੀ ਦੀ ਵਿਚਾਰ ਕਰਾਂਗੇ ਤਾਂ ਫਿਰ ਉਹ ਜਿਹੜਾ ਪ੍ਰਭ ਕਿਰਪਾ ਹੋ ਜੂਗੀ, ਫਿਰ ਆਪਣੀ ਕਿਰਪਾ ਕਰੇ। ਹੁਣ ਕਹਿੰਦੇ ਆ ਕਿ ਕਿਰਪਾ ਕਰੇ ਜਿਸ ਆਪਣੀ, ਹੁਣ ਜੇ ਆਪਣੀ ਕਿਰਪਾ, ਆਪਣੇ ਆਪ 'ਤੇ ਕਿਰਪਾ ਇਹ ਹੋਵੇ ਕਿ ਸੱਚ ਦਾ ਗਿਆਨ ਲੈਣਾ ਹੈਗਾ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨਣਾ ਹੈ, ਹੋਰ ਕੋਈ ਬਾਹਰੋਂ ਕਿਸੇ ਨੇ ਹੈਲਪ ਨਹੀਂ ਕਰਨੀ। ਹਰੇਕ ਜਿਹੜਾ ਜੀਵ ਹੈ ਉਹਨੇ ਆਪਣੇ ਆਪ 'ਤੇ ਹੈਲਪ ਕਰਨੀ ਹੈ। ਜਿਹੜਾ ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਠਾਕਰ ਤੇ ਸੇਵ ਸਾਹਿਬ ਤੇ ਕਿਆ ਕੋ ਕਹੇ ਬਹਾਨਾ, ਐਸਾ ਇੱਕ ਤੇਰਾ ਖੇਲ ਬਣਿਆ ਹੈ ਸਭ ਮੈਂ ਏਕ ਸਮਾਨਾ। ਹੁਣ ਜੇ ਕਿਹਾ ਜਾਵੇ ਕਿ ਹੁਣ ਠਾਕਰ ਵੀ ਆਪ ਹੀ ਹੈ ਤਾਂ ਸੇਵਕ ਵੀ ਇਹ ਆਪ ਹੀ ਹੈ, ਆਪੇ ਗੁਰ ਚੇਲਾ ਹੈ ਆਪੇ ਗੁਣੀ ਨਿਧਾਨਾ। ਹਰੇਕ ਜਿਹੜੀ ਜੋਤ ਹੈ ਆਪੇ ਉਹ ਗੁਰ ਹੈ ਅਤੇ ਆਪੇ ਚੇਲਾ ਹੈ। ਇਸ ਕਰਕੇ ਕੋਈ ਕਿਸੇ ਦੀ ਸੇਵਾ ਨਹੀਂ ਕਰਦਾ, ਆਪਣੀ ਸੇਵਾ ਆਪ ਹੀ ਕਰ ਸਕਦੇ ਹਨ। ਇਸ ਕਰਕੇ ਇਹਦੀ ਆਪਣੀ ਸੇਵਾ ਆਪਣੇ 'ਤੇ ਆਪ ਇਹ ਹੈ ਕਿ ਗੁਰਬਾਣੀ ਦਾ ਉਪਦੇਸ਼ ਸੁਣੇ, ਮੰਨੇ, ਉਹਦੇ 'ਤੇ ਚੱਲੇ। ਜਿਵੇਂ ਜਿਵੇਂ ਚੱਲੇਗਾ ਅਤੇ ਇਹਨੂੰ ਅੱਗੇ ਤੋਂ ਅੱਗੇ ਗਿਆਨ ਮਿਲੇਗਾ। ਇਸ ਤਰ੍ਹਾਂ ਗਿਆਨ ਦੀ ਕਿਰਪਾ ਨਾਲ ਜਿਹੜੀ ਇਹਦੀ ਹਉਂ ਫਿਰ ਛੁੱਟ ਸਕਦੀ ਹੈਗੀ ਆ, ਕਿਉਂਕਿ ਜਿੰਨਾ ਚਿਰ ਇਹ ਆਪਣੇ ਆਪ ਨੂੰ ਗਿਆਨ ਦਾ ਵਿਰੋਧ ਕਰਦਾ, ਕਿ ਹਉਮੈ ਨਾਵੇ ਨਾਲ ਵਿਰੋਧ ਹੈ। ਹੁਣ ਜੇ ਅੰਦਰ ਜਿਹੜਾ ਸੱਚ ਪ੍ਰਭ ਸੱਚਾ ਹੈ ਅਤੇ ਇਹ ਉਹਦਾ ਵਿਰੋਧ ਕਰਦਾ ਹੈਗਾ, ਇਹ ਝੂਠ ਦੇ ਪਿੱਛੇ ਭੱਜਿਆ ਫਿਰਦਾ ਹੈਗਾ, ਫਿਰ ਉਹਦੀ ਕਿਰਪਾ ਕਿਵੇਂ ਮਿਲ ਸਕਦੀ ਹੈ। ਇਸ ਕਰਕੇ ਆਪਣੀ ਕਿਰਪਾ ਆਪ ਹੀ ਕਰਨੀ ਹੈਗੀ ਆ, ਅਤੇ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨਣਾ, ਉੱਤੇ ਚੱਲਣਾ, ਫਿਰ ਇਹਦੀ ਆਪਣੀ ਕਿਰਪਾ ਆਪਣੇ 'ਤੇ ਹੁੰਦੀ ਹੈ ਅਤੇ ਉਹਦੇ ਨਾਲ ਜਿਹੜੀ ਇਹਦੀ ਹਉਂ ਛੁੱਟ ਸਕਦੀ ਹੈਗੀ ਆ। ਸਹਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਹੁਣ ਇਹ ਹਜ਼ਾਰਾਂ ਹੀ ਲੱਖਾਂ ਹੀ ਅੱਗੇ ਤੋਂ ਅੱਗੇ ਮਾਇਆ ਇਕੱਠੀ ਕਰਦਾ ਹੈਗਾ, ਅਤੇ ਫਿਰ ਵੀ ਇਹਦੇ ਅੰਦਰ ਤ੍ਰਿਪਤੀ ਨਹੀਂ ਆਉਂਦੀ ਹੈਗੀ ਹੈ, ਅਤੇ ਉਹ ਤੋਂ ਅੱਗੇ ਹੋਰ ਲਈ ਅੰਦਰ ਛਾਂ ਵਧਾਈ ਜਾਂਦਾ ਹੈ। ਤ੍ਰਿਪਤੀ ਨਾ ਆਵੇ ਮਾਇਆ ਪਾਛੈ, ਇਹਨਾਂ ਜਿਹੜੀਆਂ ਮਾਇਆ ਦੇ ਕੰਮਾਂ ਦੇ ਵਿੱਚ ਜਿਹੜਾ ਹੈਗਾ ਇਹਨੂੰ ਤ੍ਰਿਪਤੀ ਨਹੀਂ ਆ ਸਕਦੀ। ਇਸ ਕਰਕੇ ਇਹ ਅੱਗੇ ਤੋਂ ਅੱਗੇ ਇੱਛਾਵਾਂ ਇਹਦੀਆਂ ਵੱਧਦੀਆਂ ਜਾਂਦੀਆਂ ਹਨ। ਅਨਕ ਭੋਗ ਵਿਖਿਆ ਕੀ ਕਰੈ, ਨਹਿ ਤਪਤਾਵੈ ਖਪ ਮਰੈ। ਹੁਣ ਮਾਇਆ ਦੇ ਜਿਹੜੇ ਮਾਇਆ ਦੇ ਭੋਗ ਜਿਹੜੇ ਹੈਗੇ ਆ ਭੋਗਦਾ ਹੈਗਾ, ਪੈਸੇ ਦੇ ਨਾਲ ਤੁਸੀਂ ਜਿੰਨੇ ਵੀ ਮਾਇਆ ਦੇ ਜਿਹੜੇ ਰਸ ਮਾਣਦਾ ਉਹ ਵਿਖਿਆ ਦੇ ਭੋਗੀ ਕਹਿ ਗਏ ਹਨ। ਭਾਵੇਂ ਜੋ ਵੀ ਮਰਜ਼ੀ ਮਾਇਆ ਦਾ ਇਹ ਚੀਜ਼ਾਂ ਦਾ ਸਵਾਦ ਲੈਂਦਾ ਹੋਵੇ ਅਤੇ ਨਹਿ ਤਪਤਾਵੇ, ਉਹਦੇ ਨਾਲ ਇਹਨੂੰ ਤ੍ਰਿਪਤੀ ਨਹੀਂ ਆ ਸਕਦੀ। ਇਸ ਕਰਕੇ ਇਹ ਖਪ ਮਰਦਾ ਹੈਗਾ। ਬਿਨ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਕਿ ਜਿੰਨਾ ਚਿਰ ਇਹਨੂੰ ਸੰਤੋਖ ਨਹੀਂ ਹੈਗਾ ਉਹਨਾਂ ਚਿਰ ਇਹ ਰੱਜ ਨਹੀਂ ਸਕਦਾ ਹੈਗਾ, ਇਹਨੂੰ ਰੱਜ ਨਹੀਂ ਆ ਸਕਦਾ ਹੈਗਾ। ਇਸ ਕਰਕੇ ਜਿਹੜੇ ਸੁਪਨੇ ਦੇ ਸਾਰੇ ਕਾਰਜ ਹੈਗੇ ਆ ਇਹ ਬਿਰਥੇ ਹੈ, ਕਿਉਂਕਿ ਜਦੋਂ ਸਰੀਰ ਛੱਡਣ ਨਾਲ ਤਾਂ ਕੁਝ ਜਾਣਾ ਨਹੀਂ ਹੈਗਾ। ਇਸ ਕਰਕੇ ਜਿੰਨਾ ਚਿਰ ਇਹਨੂੰ ਗਿਆਨ ਨਹੀਂ ਹੈਗਾ ਸੱਚ ਦਾ, ਉਹਨਾਂ ਚਿਰ ਇਹ ਰੱਜ ਨਹੀਂ ਸਕਦਾ, ਅਤੇ ਜਿਹੜੇ ਸੁਪਨੇ ਦੇ ਕੰਮ ਹੈਗੇ ਤੇ ਕਿਸੇ ਕੰਮ ਨਹੀਂ ਆਉਣ ਵਾਲੇ ਹੈਗੇ। ਅਤੇ ਇਸ ਕਰਕੇ ਇਹਦਾ ਜਿਹੜਾ ਅਗਿਆਨਤਾ ਵਿੱਚ ਜੋ ਕੁਛ ਕੀਤਾ ਹੈਗਾ, ਮਾਇਆ ਦਾ ਇਕੱਠਾ ਕੀਤਾ, ਇਹਦੇ ਲਈ ਕੋਈ ਲਾਹੇਵੰਦ ਨਹੀਂ ਸਾਬਤ ਹੋਵੇਗਾ। ਨਾਮ ਰੰਗੀ ਸਰਬ ਸੁਖ ਹੋਏ, ਵਡਭਾਗੀ ਕਿਸੇ ਪ੍ਰਾਪਤ ਹੋਏ। ਜੇ ਨਾਮ ਦੇ ਰੰਗ ਵਿੱਚ ਰੰਗਿਆ ਜਾਵੇ, ਭਾਵ ਇਹਨੂੰ ਸੱਚ ਦਾ ਗਿਆਨ ਹੋ ਜਾਵੇ, ਆਤਮਾ ਦਾ ਗਿਆਨ, ਆਪਣੇ ਆਪੇ ਦਾ ਗਿਆਨ ਹੋ ਜਾਵੇ, ਤਾਂ ਇਹਨੂੰ ਸਾਰੇ ਸੁੱਖ ਪ੍ਰਾਪਤ ਹੋ ਸਕਦੇ ਹਨ। ਪਰ ਇਹੋ ਜਿਹਾ ਕਹਿੰਦੇ ਕੋਈ ਵਡਭਾਗੀ ਹੁੰਦਾ ਹੈ ਜਿਹਨੂੰ ਨਾਮ ਦਾ ਰੰਗ ਲੱਗਦਾ ਹੈ। ਗੁਰਬਾਣੀ ਦਾ ਵਚਨ ਹੈ, ਜਾਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਅਸਲ ਵਿੱਚ ਸੂਰਮਾ ਉਹ ਹੈ ਜਾਂ ਉਹਨੂੰ ਕਿਹਾ ਜਾਣਾ ਚਾਹੀਦਾ ਹੈ ਜਿਹਨੂੰ ਸੱਚ ਦਾ ਰੰਗ ਲੱਗਿਆ ਹੈ, ਭਾਵ ਜਿਹਨੂੰ ਸੱਚ ਦੀ ਸਮਝ ਆ ਗਈ ਹੈ। ਆਤਮ ਜਿਣੇ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਉਹ ਆਤਮਾ ਨੂੰ ਜਾਣਦਾ ਹੈਗਾ ਅਤੇ ਉਹਨੇ ਆਪਣੇ ਮਨ ਨੂੰ ਵਸ ਕੀਤਾ ਹੁੰਦਾ ਹੈ, ਪਰ ਉਹ ਕਰ ਸਕਦਾ ਹੈ ਜਿਹਦਾ ਸੱਚ ਦਾ ਗਿਆਨ ਜਿਹਦਾ ਪੂਰਾ ਹੋ ਜਾਂਦਾ ਹੈ, ਜਿਹਨੂੰ ਸੱਚ ਦੀ ਪੂਰੀ ਸਮਝ ਆ ਜਾਂਦੀ ਹੈ, ਉਹ ਆਪਣੀ ਆਤਮਾ ਨੂੰ ਜਾਣਦਾ ਹੈਗਾ। ਇਸ ਕਰਕੇ ਜਿਹੜਾ ਨਾਮ ਦਾ ਰੰਗ ਹੈਗਾ ਉਹਦੇ ਨਾਲ ਹੀ ਸਾਰੇ ਸੁੱਖ ਮਿਲਦੇ ਹਨ, ਪਰ ਇਹ ਕਿਸੇ ਵੱਡੇ ਭਾਗਾਂ ਵਾਲੇ ਨੂੰ ਹੀ ਪ੍ਰਾਪਤ ਹੁੰਦਾ ਹੈ। ਕਿਉਂਕਿ ਬਾਣੀ ਦਾ ਬਚਨ ਹੈ, ਬਾਣੀ ਬਿਰਲੋ ਵਿਚਾਰਸੀ,
ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਕਰਵਾਸਾ ਹੋਏ। ਕਿ ਬਾਣੀ ਬਿਰਲਾ ਕੋਈ ਵਿਚਾਰਦਾ, ਜਿਹੜਾ ਵਿਚਾਰਦਾ ਹੈ ਉਹ ਜਾਗਰਤ ਅਵਸਥਾ ਹੋ ਜਾਂਦੀ, ਉਹਦੀ ਉਹ ਸਹਿਜ ਅਵਸਥਾ ਹੋ ਜਾਂਦੀ, ਉਹਨੂੰ ਸੱਚ ਦੀ ਸਮਝ ਆ ਜਾਂਦੀ ਹੈ ਤੇ ਉਹ ਫਿਰ ਵੱਡਿਆਂ ਭਾਗਾਂ ਵਾਲਾ ਹੋ ਜਾਂਦਾ ਹੈ। ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਕਰਨ ਕਰਾਵਣ ਹੈ, ਕਰਾਵਣ ਵਾਲਾ ਜਿਹੜਾ ਹੈਗਾ ਮੂਲ ਹੈ ਤੇ ਕਰਨ ਵਾਲਾ ਜਿਹੜਾ ਇਹ ਜੀਵ ਹੈਗਾ, ਤੇ ਇਸ ਕਰਕੇ ਦੋਨੇ ਪਾਸੇ ਆਪੇ ਹੀ ਆਪ ਹੈਗਾ। ਹੁਣ ਹਰੇਕ ਜਿਹੜਾ ਵੀ ਮੂਲ ਹੈਗਾ ਉਹਦੇ ਹੱਥ ਵਿੱਚ ਹੈਗਾ, ਆਪਣਾ ਮਨ ਮਾਇਆ ਵਿੱਚ ਲਾਊਗਾ ਤਾਂ ਮਾਇਆ ਦਾ ਗਿਆਨ ਹੋਊਗਾ, ਜੇ ਸੱਚ ਵਿੱਚ ਲਾਊਗਾ ਤਾਂ ਸੱਚ ਦਾ ਗਿਆਨ ਹੋਊਗਾ। ਇਸ ਕਰਕੇ ਹਰੇਕ ਜਿਹੜੀ ਜੋਤ ਹੈਗੀ ਆ ਉਹਦੇ ਆਪਣੇ ਆਪ, ਉਹਦੇ ਆਪਣੇ ਮੂਲ 'ਤੇ ਖੜਾ ਹੈ ਕਿ ਉਹਨੇ ਆਪਣਾ ਧਿਆਨ ਕਿਹੜੇ ਪਾਸੇ ਲਾਉਣਾ ਹੈਗਾ। ਇਸ ਕਰਕੇ ਨਾਨਕ ਜੀ ਉਪਦੇਸ਼ ਕਰਦੇ ਹਨ ਕਿ ਸਦਾ ਸਦਾ ਜਿਹੜਾ ਹਰ ਹੈਗਾ, ਹਰ ਨੂੰ ਸਮਝਣਾ ਚਾਹੀਦਾ ਹੈਗਾ, ਆਪਣੇ ਮੂਲ ਨੂੰ ਸਮਝਣਾ ਚਾਹੀਦਾ ਹੈਗਾ, ਕਿਉਂਕਿ ਸਮਝਣ ਦੇ ਨਾਲ ਹੀ ਜਿਹੜਾ ਇਹਨੂੰ ਗਿਆਨ ਹੋ ਜਾਏਗਾ। ਗਿਆਨ ਆਪਣੇ ਆਪੇ ਦਾ ਹੀ ਹੋਣਾ ਹੈ, ਕਿਉਂਕਿ ਇਹ ਭੁੱਲਿਆ ਹੋਇਆ ਹੈ, ਕਿਉਂਕਿ ਹਰ ਬਿਸਰਤ ਸਦਾ ਖੁਆਰੀ। ਹੁਣ ਖੁਆਰੀ ਇਸ ਕਰਕੇ ਹੈਗੀ ਕਿ ਹਰ ਨੂੰ ਜਾਣਦਾ ਨਹੀਂ, ਹਰ ਨੂੰ ਭੁੱਲਿਆ ਹੋਇਆ ਹੈ। ਪਰ ਸਦਾ ਸਦਾ ਨਾਨਕ ਹਰ ਜਾਪ, ਜੇ ਸਦਾ ਸਦਾ ਹਮੇਸ਼ਾ ਹਮੇਸ਼ਾ ਲਈ ਹੁਕਮ ਨੂੰ ਸਮਝਣ ਲੱਗ ਜਾਏਗਾ, ਹੁਕਮ ਵਿੱਚ ਚੱਲਣ ਲੱਗ ਜਾਏਗਾ, ਤਾਂ ਫਿਰ ਇਹ ਸੱਚ ਵਾਲੇ ਪਾਸੇ ਜਾਏਗਾ ਤੇ ਇਸ ਨੂੰ ਜਿਹੜੀ ਸ਼ਾਂਤੀ ਮਿਲ ਸਕਦੀ, ਇਹਦਾ ਮਨ ਸ਼ਾਂਤ ਹੋ ਸਕਦਾ ਹੈ। ਕਰਨ ਕਰਾਵਣ ਕਰਨੇ ਹਾਰ, ਇਸ ਕੈ ਹਾਥ ਕਹਾ ਵਿਚਾਰ। ਹੁਣ ਜਿਹੜਾ ਅੰਦਰ ਜਿਹੜਾ ਮੂਲ ਹੈਗਾ ਉਹ ਕਰਾਵਣ ਵਾਲਾ ਹੈਗਾ, ਮਨ ਤੋਂ ਕਰਾਉਣ ਵਾਲਾ ਹੈਗਾ, ਤੇ ਕਰਨੇ ਹਾਰ ਜਿਹੜਾ ਹੈਗਾ ਉਹ ਹੁਕਮ ਹੈਗਾ। ਹੁਣ ਜਿਹੜਾ ਇਹ ਸਾਰਾ ਕੁਛ ਕਰਦਾ ਹੈ ਹੁਕਮ ਵਿੱਚ ਕਰਦਾ ਹੈਗਾ, ਹੁਕਮ ਵਿੱਚ ਕਰਦਾ, ਪਰ ਇਹਦੇ ਹੱਥ ਵਿੱਚ ਇਹ ਹੈਗਾ ਕਿ ਸੱਚ ਦਾ ਜੇ ਗਿਆਨ ਲੈਣਾ ਚਾਹਵੇ ਜਾਂ ਸੱਚ ਨੂੰ ਸਮਝਣਾ ਚਾਹਵੇ ਤਾਂ ਇਹਦੀ ਜਿਹੜਾ ਹੁਕਮ ਹੈਲਪ ਕਰ ਸਕਦਾ, ਮਦਦ ਕਰ ਸਕਦਾ ਹੈ। ਕਿਉਂਕਿ ਜਿਹੜਾ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਇਹ ਸਾਰਿਆਂ ਦੀ ਚਿੰਤਾ ਮਿਟਾਉਣ ਨੂੰ ਧੁਰ ਕੀ ਬਾਣੀ ਇਸ ਕਰਕੇ ਹੀ ਭੇਜੀ ਗਈ ਹੈ ਕਿ ਗੁਰਬਾਣੀ ਨੂੰ ਸਮਝ ਕੇ ਆਪਣੇ ਮਨ ਦੇ ਵਿੱਚੋਂ ਹੰਕਾਰ ਨੂੰ ਖਤਮ ਕਰਕੇ ਆਪਾਂ ਫਿਰ ਸੱਚਖੰਡ ਵਿੱਚ ਜਾ ਸਕਦੇ ਹਾਂ, ਸੱਚਖੰਡ ਵਿੱਚ ਜਾ ਸਕਦੇ ਹਾਂ। ਹੁਣ ਜਿਹੜੇ ਮਾਇਆ ਦੇ ਕੰਮ ਹੈਗੇ ਆ ਉਹ ਇਹਦੇ ਹੱਥ ਵਿੱਚ ਨਹੀਂ ਹੈਗੇ, ਉਹ ਹੁਕਮ ਦੇ ਕਰਕੇ ਹੈ। ਇਸ ਕਰਕੇ ਜੇ ਮਾਇਆ ਦੇ ਵਿੱਚ ਕੁਛ ਵੀ ਹਾਸਲ ਕਰਨਾ ਚਾਹਵੇ ਕਿ ਮੈਨੂੰ ਇੱਦਾਂ ਹੋ ਜਾਵੇ ਜਾਂ ਮੈਂ ਅਮੀਰ ਬਣ ਜਾਵਾਂ ਜਾਂ ਕੁਛ ਵੀ ਕਰ ਲਵਾਂ, ਇਹਦੇ ਹੱਥ ਵਿੱਚ ਨਹੀਂ ਹੈਗੀ ਹੈ। ਇਹ ਜਿਹੜੀ ਅਗਿਆਨਤਾ ਹੀ ਹੈ, ਜੇ ਇਹ ਸਮਝਦਾ ਹੈ ਤਾਂ। ਜੈਸੀ ਦ੍ਰਿਸ਼ਟੀ ਕਰੈ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਹੁਣ ਕਿਹਾ ਗਿਆ, ਇਸ ਪੰਕਤੀ ਵਿੱਚ ਕਿਹਾ ਗਿਆ ਕਿ ਜਿਸ ਤਰ੍ਹਾਂ ਦੀ ਕਿਸੇ ਦੀ ਦ੍ਰਿਸ਼ਟੀ ਹੁੰਦੀ ਆ ਉਹ ਉਹੋ ਜਿਹਾ ਹੀ ਹੁੰਦਾ ਹੈ। ਹੁਣ ਜੇ ਕੋਈ ਆਪਣਾ ਧਿਆਨ ਮਾਇਆ ਦੇ ਗਿਆਨ ਵਿੱਚ ਲਾਊਗਾ ਤਾਂ ਉਹਦਾ ਜਿਹੜਾ ਉਹਨੂੰ ਮਾਇਆ ਦੀ ਸਮਝ ਆਵੇਗੀ, ਮਾਇਆ ਦੇ ਬਾਰੇ ਜਾਣਕਾਰੀ ਮਿਲੇਗੀ, ਤੇ ਜੇ ਸੱਚ ਨੂੰ ਹੁਕਮ ਨੂੰ ਸਮਝਣ ਵਿੱਚ ਲਾਊਗਾ ਤੇ ਉਹਨੂੰ ਹੁਕਮ ਦੀ ਸਮਝ ਆਏਗੀ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹੁਕਮ ਬੂਝ ਪਰਮ ਪਦ ਪਾਈ। ਜਿਹੜਾ ਹੁਕਮ ਨੂੰ ਬੁੱਝ ਲੈਂਦਾ ਹੈ ਉਹ ਪਰਮ ਪਦ ਨੂੰ ਪ੍ਰਾਪਤ ਕਰ ਲੈਂਦਾ ਹੈ। ਪਰ ਹੁਕਮ ਬੁੱਝੇਗਾ ਕਿਵੇਂ? ਜੇ ਗੁਰਬਾਣੀ ਦਾ ਉਪਦੇਸ਼ ਸੁਣੂਗਾ, ਮੰਨੂਗਾ, ਉਹਦੇ ਤੇ ਚੱਲੂਗਾ ਤੇ ਤਾਂ ਹੀ ਸਮਝ ਆਏਗੀ। ਪਰ ਧਿਆਨ ਤਾਂ ਸਾਰਾ ਦਿਨ ਮਾਇਆ ਦੀਆਂ ਵਾਸ਼ਨਾਵਾਂ ਵਿੱਚ ਰਹਿੰਦਾ ਹੈ। ਇਸ ਕਰਕੇ ਮਾਇਆ ਦੀਆਂ ਵਾਸ਼ਨਾਵਾਂ ਦੇ ਕਰਕੇ ਇਹਨੂੰ ਆਪਣੀ ਸਮਝ ਨਹੀਂ ਆ ਸਕਦੀ। ਇਸ ਕਰਕੇ ਜਿਸ ਤਰ੍ਹਾਂ ਦੀ ਕਿਸੇ ਦੀ ਵੀ ਦ੍ਰਿਸ਼ਟੀ ਹੁੰਦੀ ਹੈ ਤੇ ਉਸੇ ਤਰ੍ਹਾਂ ਦਾ ਉਹਨੂੰ ਗਿਆਨ ਮਿਲਦਾ ਹੈ। ਜੋ ਕੁਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭ ਹੂੰ ਕੈ ਸੰਗ। ਹੁਣ ਇਹ ਜਿਹੜੀ ਜੋਤ ਹੈ, ਜਿਹੜੀ ਆਤਮਾ ਹੈਗੀ ਆ, ਆਪਣੇ ਜੇ ਤਾਂ ਮਨ ਮਤ ਪਿੱਛੇ ਚੱਲੇਗੀ, ਮਨ ਮਤ ਪਿੱਛੇ ਚੱਲਣ ਕਰਕੇ ਸੁੱਖ ਦੁੱਖ ਨੂੰ ਮੰਨੇਗੀ, ਲਾਭ ਹਾਨੀ ਨੂੰ ਮੰਨੇਗੀ, ਨਰਕ ਸਵਰਗ ਨੂੰ ਮੰਨੇਗੀ। ਜੇ ਇਹ ਹੁਕਮ ਵਿੱਚ ਚੱਲੇਗੀ ਤਾਂ ਫਿਰ ਇਹ ਜਿਹੜਾ ਪੁੰਨ ਪਾਪ ਤੋਂ ਉੱਤੇ ਉੱਠ ਜਾਏਗੀ, ਦੁੱਖ ਸੁੱਖ ਤੋਂ ਵੀ ਉੱਪਰ ਉੱਠ ਜਾਏਗੀ ਤੇ ਹੁਕਮ ਵੱਲ ਚੱਲੇਗੀ। ਇਹਨੂੰ ਸੱਚ ਦਾ ਗਿਆਨ ਮਿਲਣਾ ਸ਼ੁਰੂ ਹੋ ਜਾਏਗਾ। ਕਹਿੰਦੇ ਸਭ ਤੇ ਦੂਰ ਸਭ ਹੂੰ ਕੇ ਸੰਗ। ਹੁਣ ਜੇ ਕੋਈ ਹੁਕਮ ਨੂੰ ਸਮਝਦਾ ਹੈ ਕਿ ਮੇਰੇ ਅੰਦਰ ਹੈ ਤੇ ਮੈਂ ਹੁਕਮ ਵਿੱਚ ਹੀ ਸਾਰਾ ਕੁਛ ਕਰਦਾ ਤੇ ਉਹਦੇ ਨਾਲ ਹੈਗਾ, ਉਹਦੇ ਨੇੜੇ ਹੈਗਾ ਤੇ ਉਹਦੇ ਸੰਗ ਹੈਗਾ। ਪਰ ਜਿਹੜੇ ਅੰਦਰ ਹਉਮੈ ਹੈ, ਹੰਕਾਰ ਹੈ, ਜਿਹੜਾ ਸੋਚਦਾ ਮੈਂ ਕੁਛ ਕਰਦਾ, ਉਹਦੇ ਲਈ ਦੂਰ ਹੈਗਾ। ਕਹਿੰਦੇ ਬੁੱਝੇ ਦੇਖੇ ਕਰੈ ਵਿਵੇਕ,
ਆਪੇ ਏਕ ਆਪੇ ਅਨੇਕ। ਹੁਣ ਜਿਹੜਾ ਹਰੇਕ ਜਿਹੜਾ ਜੋਤ ਹੈਗੀ ਆ, ਜਿਵੇਂ ਕਿ 10ਵੇਂ ਗ੍ਰੰਥ ਵਿੱਚ ਬਚਨ ਆਉਂਦਾ ਹੈ, ਜਿਮੀ ਜਮਾ ਕੇ ਵਿਕੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਵਾੜ ਹੈ, ਨਾ ਵਾੜ ਘਾਟ ਹੋਤ ਹੈ। ਹਰੇਕ ਦੇ ਵਿੱਚ ਜੋਤ ਹੈਗੀ ਆ, ਹਰੇਕ ਦੇ ਵਿੱਚ ਸੱਚ ਦਾ ਗਿਆਨ ਹੈਗਾ, ਪਰ ਉਹ 'ਤੇ ਡਿਪੈਂਡ ਕਰਦਾ ਕਿ ਉਹ ਸੱਚ ਨੂੰ ਛੱਡ ਕੇ ਝੂਠ ਦੇ ਨਾਲ ਉਹਨੇ ਆਪਣਾ ਮਨ ਲਾਇਆ ਹੈ ਕਿ ਸੱਚ ਨਾਲ ਲਾਇਆ ਹੈ। ਇਸ ਕਰਕੇ ਜੇ ਤਾਂ ਸੱਚ ਨਾਲ ਲਾਇਆ ਤਾਂ ਉਹਨੂੰ ਵਿਵੇਕ ਬੁੱਧ ਉਹਦੀ ਹੋ ਜਾਏਗੀ, ਜੇ ਝੂਠ ਨਾਲ ਲਾਇਆ ਤਾਂ ਉਹਦੇ ਅੰਦਰ ਅਵਿਵੇਕ ਭਾਵ ਅਗਿਆਨਤਾ ਪੈਦਾ ਹੋਏਗੀ, ਭਰਮ ਪੈਦਾ ਹੋਏਗੀ। ਇਸ ਕਰਕੇ ਜੇ ਤਾਂ ਇਹ ਸੱਚ ਦੇ ਗਿਆਨ ਨੂੰ ਸਮਝਦਾ ਹੈ ਤਾਂ ਇਹ ਇੱਕ ਹੈਗਾ, ਪਰ ਜੇ ਇਹ ਭਰਮ ਦੇ ਵਿੱਚ ਫਸਿਆ ਹੋਇਆ ਤਾਂ ਉਹਦੇ ਲਈ ਅਨੇਕ ਹੈਗੇ ਆ। ਕਿਉਂਕਿ ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਆਪੇ ਹੀ ਇੱਕ ਰੰਗ ਹੈ ਆਪੇ ਬਹੁ ਰੰਗੀ। ਇੱਕ ਰੰਗ ਸੱਚ ਦਾ ਹੈ, ਜੇ ਸੱਚ ਵਿੱਚ ਧਿਆਨ ਤਾਂ ਇੱਕ ਰੰਗੀ ਹੈਗਾ, ਪਰ ਜੇ ਇਹ ਅਗਿਆਨਤਾ ਵਿੱਚ ਮਾਇਆ ਦੇ ਵਿੱਚ ਧਿਆਨ ਲੱਗਿਆ ਹੋਇਆ ਤਾਂ ਇਹ ਅਨੇਕ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਜਬ ਚਾਹਤ ਹੈ ਆਤਮਾ ਇੱਕ ਤੇ ਭਇਓ ਅਨੇਕ, ਅਨੇਕ ਭਾਂਤ ਪਸਰਿਓ ਜਗਤ ਮੇ ਬਹੁਰ ਏਕੋ ਏਕ। ਹੁਣ ਜਿੰਨਾ ਚਿਰ ਮਾਇਆ ਦੇ ਅੰਦਰ ਇੱਛਾ ਹੁੰਦੀ, ਮਾਇਆ ਆਤਮਾ ਅੰਦਰ ਮਾਇਆ ਦੀ ਇੱਛਾ ਹੁੰਦੀ ਹੈਗੀ ਆ, ਉਹਨਾਂ ਚਿਰ ਵੱਖਰੇ ਵੱਖਰੇ ਜਨਮ ਜਿਵੇਂ ਜਿਵੇਂ ਇਹਨੂੰ ਚੰਗੇ ਲੱਗਦੇ ਉਹ ਲੈਂਦੀ ਹੈਗੀ ਆ। ਪਰ ਜਦੋਂ ਇਹਨੂੰ ਗਿਆਨ ਮਿਲਦਾ ਹੈ, ਜਦੋਂ ਇਹ ਆਪਣੇ ਆਪ ਨੂੰ ਸਮਝਣ ਲੱਗ ਜਾਂਦੀ ਹੈ, ਤਾਂ ਫਿਰ ਇੱਕ ਹੋ ਜਾਂਦੀ ਹੈ। ਜਿਵੇਂ ਕਿ ਇੱਕ ਹੋਰ ਵਚਨ ਹੈ, ਜਬ ਬੂੰਦ ਚੇਤੇ ਆਪ ਕੋ ਹਵਾ ਸਾਗਰ ਰੂਪ ਆਪਨੋ। ਕਿ ਜਿਹੜੀ ਬੂੰਦ ਹੈਗੀ ਆ, ਇਹ ਬੂੰਦ ਹੀ ਹੈ, ਜਿਹੜਾ ਇੱਕ ਕਿਣਕਾ ਹੀ ਹੈਗਾ ਗਿਆਨ ਜਿਹੜਾ ਇੱਥੇ ਹੈਗਾ। ਜੇ ਆਪਣੇ ਆਪ ਨੂੰ ਸਮਝੇਗੀ ਹੈ ਨਾ, ਤਾਂ ਇਹ ਸਾਗਰ ਦਾ ਹੀ ਹੁਣ ਜੇ ਸਾਗਰ ਤੋਂ ਬੂੰਦ ਨੂੰ ਕਹਿ ਲਓ ਤਾਂ ਬੂੰਦ ਸਾਗਰ ਦੇ, ਜੋ ਸਾਗਰ ਦੇ ਗੁਣ ਉਹੀ ਬੂੰਦ ਦੇ ਗੁਣ ਹੁੰਦੇ। ਇਸੇ ਤਰ੍ਹਾਂ ਜਿਹੜੇ ਪ੍ਰਾਤਮਾ ਦਾ ਗੁਣ ਹੈ ਉਹੀ ਆਤਮਾ ਵਿੱਚ ਹੋਏਗਾ। ਅਤੇ ਇਸ ਕਰਕੇ ਜੇ ਇਹ ਆਪਣੇ ਆਪ ਨੂੰ ਸਮਝੇਗਾ ਕਿ ਮੈਂ ਕੌਣ ਹੈ, ਇਹ ਆਪਣੇ ਆਪ ਨੂੰ ਇਹ ਤਨ ਵਿੱਚੋਂ ਆਪਣੇ ਮਨ ਨੂੰ ਖੋਜ ਲਊਗਾ, ਫਿਰ ਇਹਨੂੰ ਪਤਾ ਲੱਗ ਜਾਊਗਾ ਕਿ ਮੈਂ ਜੋਤ ਸਰੂਪ ਹੈ। ਜਦੋਂ ਜੋਤ ਸਰੂਪ ਦਾ ਪਤਾ ਲੱਗੇਗਾ, ਫਿਰ ਅੱਗੇ ਪਤਾ ਲੱਗੂਗਾ ਕਿ ਜਿਹੜਾ ਤੇਰਾ ਮੂਲ ਵੀ ਉਹ ਵੀ ਜੋਤ ਹੀ ਹੈਗਾ। ਇਸ ਤਰ੍ਹਾਂ ਫਿਰ ਇਹਨੂੰ ਆਪਣੇ ਆਪ ਇਹਦੀ ਸਮਝ ਆ ਸਕਦੀ ਹੈਗੀ ਆ, ਅਤੇ ਫਿਰ ਇਹ ਅਨੇਕ ਤੋਂ ਇੱਕ ਹੋ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਜੈ ਜਗ ਮੈਂ ਏਕ ਏਕੋ ਆਇਆ, ਜਨਮਤ ਮੋਹਿਆ ਮੋਹ ਨਹੀਂ ਮਾਇਆ। ਅਸਲ ਵਿੱਚ ਇਹ ਸੰਸਾਰ ਵਿੱਚ ਇੱਕ ਹੋਣ ਲਈ ਆਇਆ ਸੀਗਾ, ਪਰ ਇੱਥੇ ਮਾਇਆ ਦੇ ਕੰਮਾਂ ਵਿੱਚ ਫਸਣ ਕਰਕੇ ਇਹ ਮੋਹਿਆ ਗਿਆ ਹੈ ਅਤੇ ਆਪਣੇ ਆਪੇ ਦਾ ਗਿਆਨ ਨਹੀਂ ਹੈ। ਜੇ ਇੱਕ ਹੋਰ ਵਚਨ ਆਉਂਦਾ ਹੈ, ਇੱਕ ਸਤੇ ਸਭ ਦੂਜਾ ਹੁਆ, ਏਕੋ ਵਰਤੇ ਅਵਰ ਨ ਦੀਆ। ਦੂਜੇ ਤੇਜੇ ਏਕੋ ਜਾਣੇ, ਗੁਰ ਕੈ ਸ਼ਬਦ ਹਰ ਦਰ ਨਿਸ਼ਾਨੇ। ਭਾਵ ਇੱਕ ਤੋਂ ਹੀ ਸਾਰੇ ਦੋ ਹੋਏ ਹੈਗੇ ਆ। ਇੱਕ ਜਦੋਂ ਸੱਚ ਦੇ ਨਾਲ ਜੁੜਿਆ ਤਾਂ ਇੱਕ ਹੈਗਾ, ਅਤੇ ਜਦੋਂ ਅੰਦਰ ਦੂਜੀ ਮਾਇਆ ਦੀ ਇੱਛਾ ਪੈਦਾ ਕੀ ਤਾਂ ਦੋ ਹੋ ਗਏ। ਹੁਣ ਇਵੇਂ ਜਿਹੜਾ ਮਨ ਅਤੇ ਚਿੱਤ ਦੋ ਵੱਖਰੇ ਵੱਖਰੇ ਵਿਚਾਰ ਹਨ ਇਹਦੇ ਅੰਦਰ, ਅਤੇ ਅਸਲ ਵਿੱਚ ਤਾਂ ਇੱਕੋ ਹੀ ਵਰਤ ਰਿਹਾ, ਹੋਰ ਕੋਈ ਦੂਸਰਾ ਨਹੀਂ ਹੈਗਾ। ਪਰ ਜਦੋਂ ਇਹ ਦੂਜਾ ਜਿਹੜਾ ਇਹ ਮਨ ਜਿਹੜਾ ਪੈਦਾ ਹੋਇਆ ਹੈ, ਇਹਦੇ ਵਿੱਚੋਂ ਇੱਕ ਨੂੰ ਜਾਣ ਲਵੇ ਵੀ ਇੱਕ ਕੀ ਹੈਗਾ, ਇੱਕ ਸੱਚ ਹੈ। ਆਪਾਂ ਸਾਰੇ ਸੱਚ ਸਰੂਪ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬੋਲੇ ਭਰਤਰੀ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਸਾਰਾ ਹੀ ਬੋਲਣ ਵਾਲੇ ਸੱਚ ਦਾ ਸਰੂਪ ਹੈ, ਜਿਹੜਾ ਪਰਮ ਤੱਤ ਹੈ ਉਹਦਾ ਰੇਖ ਰੂਪ ਨਹੀਂ ਹੁੰਦਾ। ਇਸ ਕਰਕੇ ਜਦੋਂ ਇਸ ਤਨ ਵਿੱਚ ਮਨ ਕੋ ਕੋਈ ਬਿਰਲਾ ਖੋਜੇ, ਹੁਣ ਇਹ ਤਨ ਵਿੱਚੋਂ ਜੇ ਮਨ ਨੂੰ ਕੋਈ ਖੋਜ ਲਵੇ ਤਾਂ ਉਹਨੂੰ ਸਮਝ ਲੱਗ ਜਾਂਦੀ ਕਿ ਮੈਂ ਕੌਣ ਹੈਗਾ। ਅਤੇ ਫਿਰ ਕਹਿੰਦੇ ਦੂਜੇ ਤੇ ਜੇ ਇੱਕੋ ਜਾਣੇ। ਹੁਣ ਦੂਜਾ ਜਿਹੜਾ ਸਰੀਰ ਹੈਗਾ, ਦੇਹੀ ਗੁਪਤ ਵਿਦੇਹੀ ਦਿਸੇ। ਹੁਣ ਇਹ ਸਰੀਰ ਦਿਸਦਾ ਹੈ, ਪਰ ਇਹਦੇ ਵਿੱਚ ਗੁਪਤ ਦੇਹੀ ਹੈਗੀ ਹੈ। ਗੁਪਤ ਦੇਹੀ ਇਹਦੇ ਵਿੱਚ ਗੁਪਤ ਗਿਆਨ ਹੈਗਾ, ਜਿਹੜੀ ਇਹਦੀ ਚੇਤਨਾ ਹੈਗੀ, ਬੁੱਧੀ ਹੈਗੀ, ਆਤਮਾ ਹੈਗੀ ਹੈ। ਜੇ ਉਹਨੂੰ ਜਾਣ ਲਵੇ, ਕਹਿੰਦੇ ਗੁਰ ਕੇ ਸ਼ਬਦ ਹਰ ਦਰ ਨਿਸ਼ਾਨੇ। ਫਿਰ ਗਿਆਨ ਦੇ ਸ਼ਬਦ ਦੁਆਰਾ ਇਹਦਾ ਜਿਹੜਾ ਆ ਗਿਆ, ਇਹਨੂੰ ਆਪਣੇ ਆਪੇ ਦਾ ਜਿਹੜੀ ਸਮਝ ਆ ਜਾਂਦੀ ਹੈ ਕਿ ਵੀ ਮੈਂ ਕੌਣ ਹੈਗਾ। ਕਹਿੰਦੇ ਸਤਿਗੁਰ ਭੇਟੇ ਤਾਂ ਏਕੋ ਪਾਏ, ਵਿੱਚੋਂ ਦੂਜਾ ਠਾਕ ਰਹਾਏ। ਜੇ ਸੱਚ ਦੇ ਗਿਆਨ ਨੂੰ ਭੇਟ ਲਵੇ, ਸੱਚ ਦੇ ਗਿਆਨ ਦੀ ਸਮਝ ਆ ਜਾਵੇ, ਤਾਂ ਇਹ ਇੱਕ ਨੂੰ ਪਾ ਲੈਂਦਾ ਹੈ, ਆਪ ਹੀ ਇੱਕ ਹੋ ਜਾਂਦਾ ਹੈਗਾ। ਅਤੇ ਫਿਰ ਜਿਹੜਾ ਦੂਜਾ ਹੈਗਾ, ਉਹਦਾ ਜਿਹੜਾ ਭਰਮ ਹੈਗਾ ਤਾਂ ਉਹ ਇਹਦੇ ਅੰਦਰੋਂ ਨਿਕਲ ਜਾਂਦਾ ਹੈ, ਉਹਨੂੰ ਖਤਮ ਕਰ ਦਿੰਦਾ ਭਰਮ ਨੂੰ। ਮਰੇ ਨਾ ਬਿਨ ਸੇ ਆਵੇ ਨਾ ਜਾਈ, ਨਾਨਕ ਸਦ ਹੀ ਰਹਿਆ ਸਮਾਈ। ਹੁਣ ਜਦੋਂ ਇਹਨੂੰ ਸਮਝ ਪੈ ਜਾਂਦੀ ਹੈ ਕਿ ਮੇਰਾ ਜਿਹੜਾ ਮੂਲ ਹੈ ਅਬਨਾਸੀ ਹੈ, ਅਤੇ ਉਹ ਅਬਨਾਸੀ ਪੁਰਖ ਹੈ, ਸਭ ਮੈਂ ਰਹਿ ਸਮਾਈ। ਅਤੇ ਜਿਹੜਾ ਇਹ ਬਿਨਸਦਾ ਹੈ, ਬਿਨਸਦਾ ਕੀ ਹੈ? ਬਿਨਸੇਗਾ ਰੂਪ ਦੇਖੇਗੀ ਦੁਨੀਆ।
ਹੁਣ ਇਹ ਜਿਹੜਾ ਬਿਨਸਣ ਵਾਲਾ ਜਿਹੜਾ ਰੂਪ ਜਿਹੜਾ ਸਰੀਰ ਦਿਸਦਾ ਹੈਗਾ ਇਹ ਖਤਮ ਹੁੰਦਾ ਹੈ, ਇਹ ਬਿਨਸ ਜਾਂਦਾ ਹੈ। ਇਹਦੇ ਵਿੱਚ ਵੀ ਜਿਹੜਾ ਚੇਂਜ ਆਫ ਸਟੇਟ ਹੈ ਬਦਲਦਾ ਰਹਿੰਦਾ ਹੈਗਾ। ਪਰ ਜਿਹੜਾ ਵਿੱਚ ਸੱਚ ਹੈਗਾ ਉਹ ਨਾ ਮਰਦਾ ਹੈਗਾ ਅਤੇ ਨਾ ਉਹ ਬਿਨਸਦਾ ਹੈਗਾ ਅਤੇ ਨਾ ਉਹ ਆਉਂਦਾ ਹੈ ਅਤੇ ਨਾ ਉਹ ਜਾਂਦਾ ਹੈ, ਇਹਦੇ ਨਾਲ ਹੀ ਰਹਿੰਦਾ ਹੈਗਾ। ਨਾਨਕ ਸਾਧੀ ਰਹਿ ਸਮਾਈ, ਨਾਨਕ ਜੀ ਕਹਿੰਦੇ ਕਿ ਉਹ ਹਮੇਸ਼ਾ ਇਹਦੇ ਵਿੱਚ ਹੀ ਸਮਾਇਆ ਰਹਿੰਦਾ ਹੈਗਾ। ਕਿਉਂਕਿ ਸਹਿਸ ਘਟਾਵੇਂ ਏਕ ਆਕਾਸ਼ ਘਟ ਫੂਟੇ ਤਾਂ ਉਹੀ ਪ੍ਰਕਾਸ਼। ਹਰੇਕ ਦੇ ਘਟ ਵਿੱਚ ਆਕਾਸ਼ ਹੈ, ਆਕਾਸ਼ ਵਿੱਚ ਜੋਤ ਹੈਗੀ ਹੈ, ਜੋਤ ਵਿੱਚ ਗਿਆਨ ਹੈਗਾ। ਜਿਹੜਾ ਸੱਚ ਦਾ ਗਿਆਨ ਹੈਗਾ ਉਹ ਅਬਿਨਾਸੀ ਹੈ, ਜਿਹੜਾ ਝੂਠ ਦਾ ਗਿਆਨ ਹੈਗਾ ਉਹ ਬਿਨਸਣ ਵਾਲਾ ਹੈਗਾ। ਹੁਣ ਜੇ ਤਾਂ ਇਹਦੇ ਕੋਲ ਝੂਠ ਦਾ ਗਿਆਨ ਹੈਗਾ ਤਾਂ ਉਹ ਤਾਂ ਇੱਥੇ ਹੀ ਕਿ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਭੇ ਬੁੱਧੀ ਜਾਲਿਨ ਰਹੇ ਤਤ ਗਿਆਨ। ਹੁਣ ਜਿਹੜੀ ਬੁੱਧੀ ਦੇ ਵਿੱਚ ਉਹ ਗਾਂਹ ਜਾਣ ਵਾਲਾ ਨਹੀਂ ਹੈਗਾ, ਇਸ ਕਰਕੇ ਉਹਨੂੰ ਜਾਲ ਦਿੱਤਾ ਜਾਂਦਾ ਹੈਗਾ। ਅਤੇ ਜਿਹੜਾ ਸੱਚ ਦਾ ਗਿਆਨ ਉਹ ਤਾਂ ਇੱਥੇ ਵੀ ਸੱਚ ਹੈ ਅਤੇ ਉੱਥੇ ਵੀ ਸੱਚ ਹੈਗਾ। ਚਾਰਾਂ ਯੁੱਗਾਂ ਵਿੱਚ ਉਹ ਸੱਚ ਹੈਗਾ, ਇਸ ਕਰਕੇ ਉਹ ਅਬਿਨਾਸੀ ਹੈਗਾ ਅਤੇ ਉਹਦਾ ਨਾਸ਼ ਨਹੀਂ ਹੁੰਦਾ ਅਤੇ ਉਹ ਇਹਦੇ ਨਾਲ ਸਮਾਇਆ ਰਹਿੰਦਾ ਹੈਗਾ। ਕਹੋ ਕਬੀਰ ਲਿਵ ਲਾਗ ਰਹੀ ਹੈ, ਜਹਾਂ ਬਸੇ ਦਿਨ ਰਾਤੀ, ਉਹਾਂ ਕਮਰਮ ਉਹੀ ਪਰ ਜਾਣੈ, ਉਹ ਤੋਂ ਸਦਾ ਅਬਿਨਾਸੀ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਜਿਹੜਾ ਪਰਮੇਸ਼ਰ ਹੈ, ਜਿਹੜਾ ਹੁਕਮ ਹੈ, ਉਹ ਸਰਵ ਵਿਆਪੀ ਹੈਗਾ। ਜਿਨ੍ਹਾਂ ਦੀ ਲਿਵ ਲੱਗੀ ਹੈ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ, ਇਸ ਦੀ ਸਮਝ ਹੈਗੀ ਆ। ਉਹਾਂ ਕਮਰ ਉਹੀ ਪਰ ਜਾਣੇ, ਉਹਦਾ ਜਿਹੜਾ ਭੇਦ ਆ ਉਹੀ ਜਾਣਦੇ ਹਨ। ਉਹਨਾਂ ਨੂੰ ਪਤਾ ਕਿ ਉਹ ਅਬਿਨਾਸੀ ਹੈਗਾ ਅਤੇ ਜਿਹੜਾ ਆਪਦਾ ਅਬਿਨਾਸੀ ਨਾਲ ਜੁੜਿਆ ਹੈ ਤਾਂ ਉਹ ਆਪ ਵੀ ਅਬਿਨਾਸੀ ਹੋ ਜਾਂਦਾ ਹੈ। ਜੇ ਜਿਹੜਾ ਬਿਨਾਸੀ ਹੈਗਾ ਉਹ ਮਨ ਜਿਹੜਾ ਬਿਨਾਸੀ ਹੈ, ਜਿਹੜਾ ਝੂਠ ਦਾ ਗਿਆਨ ਹੈ ਉਹ ਬਿਨਾਸੀ, ਉਹ ਖਤਮ ਹੋਣ ਵਾਲਾ ਹੈ। ਜੇ ਉਹਦੇ ਨਾਲ ਜੁੜਿਆ ਤਾਂ ਉਹ ਵੀ ਬਿਨਾਸੀ ਹੈਗਾ। ਆਪ ਉਪਦੇਸੇ ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ। ਹੁਣ ਜਿਹੜਾ ਇਹ ਜੀਵ ਦਾ ਮੂਲ ਹੈ ਉਹ ਇਹ ਸਰੀਰ ਦੁਆਰਾ ਆਪਣਾ ਧਿਆਨ ਮਨ ਵਿੱਚ ਲਾ ਕੇ ਉਹ ਆਪਣੇ ਆਪ ਹੀ ਸਮਝ ਰਿਹਾ ਹੈਗਾ। ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਹਰੇਕ ਜਿਹੜਾ ਜੀਵ ਹੈਗਾ ਉਹਦਾ ਮੂਲ ਜਿਹੜਾ ਉਹਦੇ ਨਾਲ ਉਹ ਰਚਿਆ ਹੋਇਆ ਸਾਰਿਆਂ ਦੇ ਨਾਲ। ਹੁਣ ਰਚਣ ਦਾ ਮਤਲਬ ਇਹ ਨਹੀਂ ਹੈ ਕਿ ਕੋਈ ਸਰੀਰ ਵਿੱਚ ਫਸਿਆ ਹੋਇਆ ਹੈ, ਸਿਰਫ ਉਸਦਾ ਜਿਹੜਾ ਧਿਆਨ ਹੀ ਇਹ ਸਰੀਰ ਨੂੰ ਚਲਾ ਰਿਹਾ ਹੈਗਾ। ਕਹਿ ਲਓ ਜਿਹੜਾ ਆਤਮ ਹੈ ਉਹ ਸਾਹ ਲੈ ਰਿਹਾ ਹੈ ਅਤੇ ਜਿਹੜਾ ਉਹਦਾ ਮਨ ਹੈ ਉਹ ਸਰੀਰ ਨੂੰ ਚਲਾ ਰਿਹਾ ਹੈ। ਇਸ ਕਰਕੇ ਕਿ ਦੋਨੇ ਪਾਸੇ ਤੋਂ ਆਪ ਹੀ ਹੈਗਾ। ਆਪ ਕੀਨੋ ਆਪਨ ਵਿਸਥਾਰ, ਸਭ ਕੁਛ ਉਸਕਾ ਉਹ ਕਰਨੇ ਹਾਰ। ਹੁਣ ਜਿਹੜਾ ਹਰੇਕ ਜੀਵ ਹੈਗਾ ਜਿਹੜਾ ਉਹਦਾ ਮੂਲ ਹੈਗਾ ਉਹਨੇ ਆਪਣਾ ਵਿਸਥਾਰ ਆਪੇ ਕੀਤਾ ਹੈਗਾ ਅਤੇ ਸਾਰਾ ਕੁਛ ਉਸਦਾ ਹੀ ਹੈਗਾ ਅਤੇ ਉਹ ਕਰਨੇ ਹਾਰ ਹੈ। ਕਿਉਂਕਿ ਉਹਦਾ ਧਿਆਨ ਸਰੀਰ ਵਿੱਚ ਹੈ ਤਾਂ ਹੀ ਜਿਹੜਾ ਸਰੀਰ ਤੋਂ ਉਹ ਕੰਮ ਲੈ ਰਿਹਾ ਹੈ। ਜੇ ਉਹਦੇ ਵਿੱਚ ਧਿਆਨ ਨਹੀਂ ਹੈ ਤਾਂ ਫਿਰ ਉਹ ਕੰਮ ਨਹੀਂ ਲੈ ਸਕਦਾ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਕਿਆ ਕੋਈ ਤੇਰੀ ਸੇਵਾ ਕਰੇ, ਕਿਆ ਕੋ ਕਰੇ ਅਭਿਮਾਨਾ, ਜਬ ਆਪਣੀ ਜੋਤ ਖਿੰਚੇ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਵਖਿਆਨਾ। ਹੁਣ ਜੇ ਦੇਖਿਆ ਜਾਵੇ ਤਾਂ ਹਰੇਕ ਜਿਹੜਾ ਮੂਲ ਹੈ ਉਹਦਾ ਜਿਹੜਾ ਧਿਆਨ ਉਹ ਸਰੀਰ ਨੂੰ ਚਲਾ ਰਿਹਾ ਹੈ। ਜੇ ਹੁਣ ਮਨ ਦੁਆਰਾ ਗਿਆਨ ਲੈ ਰਿਹਾ ਤਾਂ ਉਹ ਆਪ ਹੀ ਲੈ ਰਿਹਾ ਹੈ। ਮਨ ਚੇਲਾ ਹੈ ਅਤੇ ਆਪ ਗੁਰ ਹੈ, ਆਪਣੇ ਆਪ ਨੂੰ ਗਿਆਨ ਦੇ ਰਿਹਾ ਅਤੇ ਦੂਸਰੇ ਹੱਥ ਨਾਲ ਲੈ ਰਿਹਾ ਹੈ। ਇਸ ਕਰਕੇ ਇਹਦੇ ਵਿੱਚ ਕੋਈ ਠਾਕਰ ਅਤੇ ਸੇਵਕ ਵਾਲੀ ਗੱਲ ਨਹੀਂ ਹੈਗੀ ਆ। ਜਿਵੇਂ ਕਿ ਗੁਰਬਾਣੀ ਦਾ ਬਚਨ, ਆਪੇ ਗੁਰ ਚੇਲਾ ਹੈ, ਆਪੇ ਗੁਣੀ ਨਿਧਾਨਾ। ਆਪੇ ਗਿਆਨ ਹੈ ਅਤੇ ਆਪੇ ਉਹਦੇ ਵਿੱਚ ਧਿਆਨ ਲਾਉਂਦਾ ਹੈਗਾ ਅਤੇ ਇਸ ਕਰਕੇ ਦੋ ਸਿਰਿਆਂ ਦਾ ਆਪ ਹੀ ਸੁਆਮੀ ਹੈਗਾ। ਇਸ ਕਰਕੇ ਇਹ ਨਹੀਂ ਕਹਿ ਸਕਦੇ ਕਿ ਮਨ ਇਹਦੀ ਸੇਵਾ ਕਰ ਰਹੇ ਜਾਂ ਚੇਤ ਸੀ ਕਿ ਜਦੋਂ ਧਿਆਨ ਇੱਕ ਹੋ ਜਾਂਦਾ ਫਿਰ ਇਹ ਇੱਕ ਹੋ ਜਾਂਦਾ, ਉਸ ਟਾਈਮ ਇਹ ਆਪੇ ਗੁਰ ਹੈ ਅਤੇ ਆਪੇ ਚੇਲਾ ਹੈਗਾ। ਕਹਿੰਦੇ ਜਬ ਆਪਣੀ ਜੋਤ ਖਿੱਚੇ ਤੂੰ ਸੁਆਮੀ, ਜੇ ਆਪਣੀ ਉਹ ਜੋਤ ਹੁਣ ਸਰੀਰ ਵਿੱਚ ਜਿੰਨਾ ਚਿਰ ਉਹਦੀ ਜੋਤ ਹੈ ਉਹਦਾ ਧਿਆਨ ਹੈ ਉਨਾ ਚਿਰ ਇਹ ਸਰੀਰ ਕੰਮ ਕਰਦਾ ਹੈ। ਪਰ ਜਦੋਂ ਇਹ ਵਾਪਸ ਲੈ ਲੈਂਦਾ ਹੈਗਾ ਉਸ ਟਾਈਮ ਇਹ ਕੁਛ ਵੀ ਵਿਖਿਆਨ ਨਹੀਂ ਕਰ ਸਕਦਾ, ਭਾਵ ਇਹ ਕੁਝ ਨਹੀਂ ਬੋਲ ਸਕਦਾ। ਇਸ ਕਰਕੇ ਆਪੇ ਗੁਰ ਚੇਲਾ ਹੈ, ਆਪੇ ਗੁਣੀ ਨਿਧਾਨਾ। ਉਸ ਤੇ ਭਿੰਨ ਕਹੋ ਕਿਛ ਹੋਏ, ਥਾਨ ਤਨੰਤਰ ਏਕੇ ਸੋਏ। ਹੁਣ ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਉਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ, ਹੋਰ ਕੋਈ ਨਹੀਂ ਹੈ ਅਤੇ ਹਰੇਕ ਥਾਂ 'ਤੇ ਜਿਹੜਾ ਉਹ ਆਪ ਇੱਕ ਜਿਹੜਾ ਹੈਗਾ ਉਹ ਹੀ ਵਸਿਆ ਹੋਇਆ ਹੈ। ਇੱਕ ਦਾ ਮਤਲਬ ਇਹ ਨਹੀਂ ਹੁੰਦਾ ਕਿ ਇੱਕ ਜਿਹੜਾ ਹੈਗਾ ਇਹ ਇੱਕ ਨੂੰ ਜਿਵੇਂ ਇਕੱਠਵਾਚਕ ਦੇ ਤੌਰ 'ਤੇ ਵਰਤਿਆ ਗਿਆ। ਹਰੇਕ ਜੋਤ ਜਿਹੜੀ ਹੈਗੀ ਆ
ਕਿਵੇਂ ਕਣਕ ਦੇ ਬੀਜ ਹੈਗੇ ਆ, ਕਣਕ ਬੀਜੀ ਹੋਈ ਆ, ਉਹਦਾ ਮਤਲਬ ਕੋਈ ਇੱਕ ਦਾਣਾ ਨਹੀਂ ਹੁੰਦਾ। ਉਹਦਾ ਮਤਲਬ ਹੁੰਦਾ ਕਿ ਇਕੱਠਵਾਚਕ ਦੇ ਤੌਰ 'ਤੇ ਕਰੋੜਾਂ ਹੀ ਮਿਲੀਅਨ ਹੀ ਹੋਰ ਦਾਣੇ ਹੋ ਸਕਦੇ ਆ, ਪਰ ਉਹ ਇੱਕੋ ਹੀ ਨਸਲ ਦੇ ਹੈਗੇ। ਇਸ ਸੈਂਸ ਵਿੱਚ ਇੱਥੇ ਇੱਕ ਹੀ ਹੈਗਾ। ਇੱਕ ਮਤਲਬ ਇੱਕ ਜੋਤ ਦਾ ਮਤਲਬ ਇੱਕ ਨਹੀਂ ਹੈਗਾ, ਵਨ ਨਹੀਂ ਹੈਗਾ, ਪਰ ਇੱਕੋ ਹੀ ਕਿਸਮ ਦੀਆਂ ਜਿਹੜੀਆਂ ਜੋਤਾਂ, ਇੱਕੋ ਹੀ ਕਿਸਮ ਦਾ ਗਿਆਨ ਆ, ਸੱਚ ਜਿਹੜਾ ਹੈਗਾ ਉਹ ਜੋਤ ਦਾ ਜਿਹੜਾ ਉਹਨੂੰ ਇੱਕ ਹੀ ਕਿਹਾ ਗਿਆ ਹੈਗਾ। ਇਸ ਕਰਕੇ ਉਹ ਥਾਨ ਤੰਤਰ ਜਿਹੜਾ ਇੱਕ ਹਰੇਕ ਇੱਕ ਜਿਹੜਾ ਜੀਵ ਹੈਗਾ, ਹਰੇਕ ਇੱਕ ਹੈਗਾ। ਇਹ ਵੱਖਰੀ ਗੱਲ ਕਿ ਉਹਦੇ ਵਿੱਚ ਅਗਿਆਨਤਾ ਹੋਣ ਕਰਕੇ ਉਹ ਪੂਰਨ ਹੈ। ਤਾਂ ਪੂਰਨ ਜਦੋਂ ਹੋ ਗਿਆ ਤਾਂ ਫਿਰ ਉਹ ਵੀ ਉਹ ਬਰਾਬਰ ਹੀ ਹੋ ਜਾਂਦਾ। ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਹੈ, ਏਕ ਅਨੇਕੇ ਮਿਲ ਗਿਆ, ਏਕ ਸਮਾਨਾ ਏਕ। ਹੁਣ ਜਿਹੜੇ ਅਨੇਕ ਹੈਗੇ ਆ, ਅਨੇਕ ਹੈ, ਪਰ ਉਹ ਜਦੋਂ ਇੱਛਾ ਸ਼ਕਤੀ ਹੈ ਉਹਨਾਂ ਦੀ, ਸੱਚ ਜਿਹੜਾ ਹੁਕਮ ਉਹ ਸੱਚ ਹੈਗਾ। ਜਿਵੇਂ ਹੁਣ ਭਗਤ ਜਿੰਨੇ ਵੀ ਹੈ, ਸਾਰਿਆਂ ਨੇ ਜਿਨ੍ਹਾਂ ਨੇ ਗੁਰਬਾਣੀ ਲਿਖੀ ਹੈ, ਉਹਨਾਂ ਨੂੰ ਆਤਮ ਗਿਆਨ ਹੈ, ਉਹਨਾਂ ਨੇ ਪ੍ਰੇਮਾ ਭਗਤੀ ਜਾਣੀ ਹੈ, ਉਹ ਇੱਕ ਸਰੂਪ ਹੀ ਆ। ਉਹਨਾਂ ਦਾ ਜਿਹੜਾ ਗਿਆਨ ਹੈ ਇੱਕ ਤਰ੍ਹਾਂ ਦਾ ਹੈਗਾ, ਉਵੇਂ ਇੱਕ ਨਹੀਂ ਹੈਗਾ ਕਿ ਇੱਕੋ ਹੀ ਹੈਗਾ। ਉਹ ਵੱਖ-ਵੱਖ ਸੀ, ਪਰ ਉਹਨਾਂ ਦਾ ਜਿਹੜਾ ਗਿਆਨ ਇੱਕ ਹੈ, ਉਹਨਾਂ ਦਾ ਜਿਹੜੀ ਸੋਚ ਇੱਕ ਹੈਗੀ, ਉਸ ਸੈਂਸ ਵਿੱਚ ਇੱਕ ਹੀ ਆਉਂਦਾ ਜਾਂ ਇੱਕ ਜੋਤ ਆਉਂਦਾ ਹੈ। ਉਹਦਾ ਮਤਲਬ ਇਹ ਨਹੀਂ ਹੈਗਾ ਕਿ ਸਿਰਫ ਇੱਕ ਹੀ ਹੈਗਾ। ਇਸ ਕਰਕੇ ਜਿਹੜਾ ਜੋਤ ਲੈਵਲ 'ਤੇ ਜਿਹੜੇ ਸਾਰੇ ਅਲੱਗ-ਅਲੱਗ ਹੈਗੇ ਆ, ਪਰ ਉਹਨਾਂ ਦੀ ਸੋਚ ਇੱਕ ਹੈਗੀ। ਇਸ ਤਰੀਕੇ ਨਾਲ ਇਹ ਥਾਨ ਤਨੰਤਰ ਇੱਕ ਸੋਚ ਹਰੇਕ ਦੇ ਜੀਵ ਦੇ ਵਿੱਚ ਜਿਹੜਾ ਹੈਗਾ, ਹਰੇਕ ਜੀਵ ਹੈਗਾ ਉਹ ਇੱਕ ਤੋਂ ਹੀ ਦੋ ਹੋਇਆ ਹੈਗਾ, ਅਤੇ ਜਦੋਂ ਮਰਜ਼ੀ ਉਹ ਸੱਚ ਨੂੰ ਸਮਝ ਕੇ ਇੱਕ ਹੋ ਸਕਦਾ ਹੈ। ਆਪਣੇ ਚਲਤ ਆਪ ਕਰਨੇ ਹਾਰ, ਕੌਤਕ ਕਰੇ ਰੰਗ ਅਪਾਰ। ਹੁਣ ਇਹ ਉਹਦਾ ਚਲਤ ਹੈ, ਖੇਲ ਹੈਗਾ, ਅਤੇ ਉਹ ਆਪ ਕਰਨੇ ਵਾਲਾ ਹੈਗਾ। ਹਰੇਕ ਜੀਵ ਜਿਹੜਾ ਹੈਗਾ ਉਹਦਾ ਜਿਹੜਾ ਮੂਲ ਹੈ ਉਹ ਕਰਨੇ ਹਾਰ ਹੈਗਾ, ਅਤੇ ਉਹਦਾ ਇਹ ਖੇਲ ਹੈਗਾ। ਅਤੇ ਇਸ ਕਰਕੇ ਇਹ ਜਿਹੜੇ ਅਪਾਰ ਗਿਣਤੀ ਤੋਂ ਪਰੇ ਜਿਹੜੇ ਹੈਗੇ ਉਹਦੇ ਰੰਗ ਹੈਗੇ ਆ, ਅੱਖਾਂ ਤੋਂ ਪਰੇ ਹੈਗੀ ਗੱਲ ਇਹ। ਮਨ ਮੈਂ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿ ਨਾ ਜਾਏ। ਹੁਣ ਮਨ ਮੈਂ ਆਪ ਮਨ ਆਪਣੇ ਮਾਹੇ, ਹੁਣ ਮਨ ਵਿੱਚ ਹੈਗਾ ਆਪ। ਹੁਣ ਜਿਹੜਾ ਤਾਂ ਸਰੀਰ ਨੂੰ ਚਲਾ ਰਿਹਾ ਹੈਗਾ ਉਹ ਮਨ ਹੈਗਾ। ਹੁਣ ਮਨ ਦੇ ਵਿੱਚ ਕੀ ਹੈਗਾ, ਮਨ ਦੇ ਵਿੱਚ ਉਹਦਾ ਮੂਲ ਹੈਗਾ, ਉਹਦੇ ਮੂਲ ਦੀ ਜਿਹੜੀ ਇੱਛਾ ਸ਼ਕਤੀ ਹੈ ਉਹੀ ਤਾਂ ਉਹਦਾ ਮਨ ਹੈਗਾ। ਤਾਂ ਇਸ ਕਰਕੇ ਜੇ ਆਪਾਂ ਮਨ ਨੂੰ ਖੋਜ ਲਵਾਂਗੇ ਤਾਂ ਵਿੱਚੋਂ ਮਨ ਦੇ ਵਿੱਚੋਂ ਪਤਾ ਲੱਗੂਗਾ ਕਿ ਜਿਹੜਾ ਆਪਣਾ ਮੂਲ ਹੈਗਾ ਉਹ ਜੋਤ ਸਰੂਪ ਹੈਗਾ, ਉਹ ਹੈਗਾ। ਅਤੇ ਉਹ ਆਪਣਾ ਹਰੇਕ ਦਾ ਜਿਹੜਾ ਮਨ ਹੈ ਉਹਦੇ ਵਿੱਚ ਉਹ ਆਪ ਹੀ ਵਸਦਾ ਹੈਗਾ, ਆਪਣਾ ਉਹਦਾ ਆਪਾ ਮੂਲ ਉਹਦਾ ਵਸਦਾ ਹੈਗਾ। ਹੁਣ ਮੂਲ ਦੇ ਅੰਦਰ ਜਿੱਦਾਂ ਕਿਸੇ ਦੇ ਇੱਛਾਵਾਂ ਹਨ ਉਹਦੇ ਹਿਸਾਬ ਨਾਲ ਉਹ ਫਸਿਆ ਹੋਇਆ ਹੈ। ਜੇ ਅੰਦਰ ਸੱਚ ਦੀਆਂ ਇੱਛਾਵਾਂ ਅਤੇ ਉਹ ਸਤ ਸਰੂਪ ਹੈ ਤਾਂ ਗੁਰਮੁਖ ਹੈਗਾ, ਅਤੇ ਜੇ ਉਹਦੇ ਅੰਦਰ ਝੂਠ ਦੀਆਂ ਹੈਗੀਆਂ ਤਾਂ ਉਹ ਮਨਮੁਖ ਹੈਗਾ। ਹੋਰ ਇਹਦੇ 'ਚ ਜ਼ਿਆਦਾ ਫਰਕ ਦੀ ਗੱਲ ਨਹੀਂ ਹੈਗੀ। ਹਰੇਕ ਦੇ ਆਪਣੇ ਜਿਹੜੇ ਮੂਲ ਦੇ ਉਹਦੇ ਹੱਥ ਵਿੱਚ ਹੈਗਾ, ਹੰਸ ਦੇ ਹੱਥ ਵਿੱਚ ਹੈਗਾ। ਹੰਸ ਵਿੱਚੋਂ ਬਗਲਾ ਨਿਕਲਿਆ ਹੋਇਆ ਹੈ, ਜਿਹੜਾ ਮਨ ਹੈ ਹੰਸ ਦਾ ਹੀ ਮਨ ਹੈ, ਉਹ ਬਈ ਉਹੀ ਬਗਲਾ ਹੈਗਾ। ਹੁਣ ਬਗਲ ਸਮਾਧेंगे ਇਸੇ ਕਰਕੇ ਕਿਹਾ ਹੈਗਾ ਕਿ ਮਨ ਦੇ ਤੌਰ 'ਤੇ ਜੇ ਉਹਦਾ ਮਨ ਜਿਹੜੀ ਅਗਿਆਨਤਾ ਉਹ ਬਾਹਰ ਸਮਾਧੀ ਲਾ ਕੇ ਬੈਠਾ ਸਰੀਰ, ਪਰ ਅਗਿਆਨਤਾ ਮਨ ਤਾਂ ਉਹਦਾ ਹੀ ਹੈਗਾ ਨਾ। ਪਰ ਜਦੋਂ ਉਹਨੂੰ ਗਿਆਨ ਹੋ ਜਾਂਦਾ ਹੈਗਾ ਫਿਰ ਉਹ ਆਪਣੇ ਅੰਦਰ ਸਮਾਧੀ ਲਾਉਂਦਾ ਹੈਗਾ। ਮਨ ਮੈਂ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿ ਨਾ ਜਾਈ। ਹੁਣ ਇਸ ਕਰਕੇ ਮਨ ਦੇ ਵਿੱਚ ਉਹ ਆਪ ਹੀ ਹੈਗਾ, ਅਤੇ ਅੱਗੇ ਮਨ ਨੂੰ ਖੋਜਾਂਗੇ ਤਾਂ ਉਹਦੇ ਅੰਦਰ ਜਿਹੜਾ ਉਹਦਾ ਮੂਲ ਹੀ ਹੈਗਾ। ਇਸ ਕਰਕੇ ਇਹਦੀ ਜਿਹੜੀ ਕੀਮਤ ਹੈ ਉਹ ਕਹੀ ਨਹੀਂ ਜਾ ਸਕਦੀ ਹੈ। ਇਹ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਦੀ ਗੱਲ ਹੈਗੀ ਆ। ਜੇ ਕੋਈ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਉਹਦੇ 'ਤੇ ਚੱਲਦਾ ਹੈਗਾ ਅਤੇ ਉਹਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਹੈ। ਸਤ ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੇ ਵਿਖਿਆਨੀ। ਹੁਣ ਇੱਥੇ ਕਿਹਾ ਗਿਆ ਕਿ ਜਿਹੜਾ ਪ੍ਰਭ ਜਿਹੜਾ ਉਹ ਵੀ ਸੱਚ ਹੈ, ਅਤੇ ਅੱਗੇ ਹੁਕਮ ਵੀ ਸੱਚ ਹੈ, ਅਤੇ ਉਹਦਾ ਮੂਲ ਵੀ ਸੱਚ ਹੈ। ਇਹ ਤਿੰਨਾਂ ਜਿਹੜਾ ਕਾਲਾਂ ਵਿੱਚ ਸੱਚ ਹੈਗਾ, ਅਤੇ ਚੌਥੇ ਕਾਲ ਵਿੱਚ ਵੀ ਇਹ ਸੱਚ ਹੀ ਹੈਗਾ। ਆਦਿ ਸੱਚ, ਜਗਾਦ ਸੱਚ, ਹੈਪੀ ਸੱਚ, ਨਾਨਕ ਹੋਸੀ ਪੀ ਸੱਚ। ਜਿਹੜਾ ਆਦਿ ਵਿੱਚ ਸੱਚ ਸੀਗਾ, ਹੁਣ ਉਹਨੇ ਸਰੀਰ ਧਾਰਿਆ ਹੈ। ਸਰੀਰ ਕਰਕੇ ਜ਼ਰੂਰ ਉਹਦਾ ਕਾਲ ਹੈ, ਪਰ ਜੋਤ ਸਰੂਪ ਹੋਣ ਕਰਕੇ ਉਹ ਸੱਚ ਹੀ ਹੈਗਾ, ਅਤੇ ਹੁਣ ਵੀ ਸੱਚ ਹੈਗਾ। ਅਤੇ ਉਹ ਜਿਹੜਾ ਬਾਅਦ ਵਿੱਚ ਵੀ ਸਰੀਰ ਛੱਡ ਦਊਗਾ ਤਾਂ ਜੋਤ ਨੇ ਤਾਂ ਫਿਰ ਵੀ ਜੋਤ ਤਾਂ ਮਰਦੀ ਨਹੀਂ ਹੈਗੀ। ਇਸ ਕਰਕੇ ਜਿਹੜਾ ਉਹ ਪ੍ਰਭ ਹੈ ਉਹ ਫਿਰ ਵੀ ਸੱਚ ਹੀ ਹੈਗਾ, ਅਤੇ ਉਹ ਆਪ ਹੀ ਫਿਰ ਜਦੋਂ ਉਹਦੀ ਇੱਛਾ ਸ਼ਕਤੀ ਉਹ ਹੁਕਮ ਹੈਗਾ, ਅਤੇ ਹੁਕਮ ਦੇ ਵਿੱਚ ਹੋਣ ਕਰਕੇ ਇਹ ਸਾਰਾ ਕੁਛ ਜਿਹੜਾ ਹੈ ਸੱਚ ਹੀ ਹੈਗਾ। ਗੁਰਪ੍ਰਸਾਦੀ ਗਿਆਨ ਦੀ ਕਿਰਪਾ ਨਾਲ ਕੋਈ ਵਿਰਲਾ ਇਹਦਾ ਵਿਖਿਆਨ ਕਰਦਾ ਹੈਗਾ। ਜਿਵੇਂ ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ, ਹਰ ਗੁਣ ਸਾਦੀ ਆਗੋ ਖਾਣੇ। ਜਿਸ ਨੂੰ ਤੂੰ ਜਣਾਉਂਦਾ ਉਹ ਜਾਣ ਸਕਦਾ ਹੈ, ਫਿਰ ਉਹ ਹਰ ਦੇ ਜਿਹੜੇ ਸੱਚ ਦੇ ਗੁਣ ਵਿਖਿਆਨ ਕਰਦਾ ਹੈ। ਸੱਚ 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 ਸਭ ਕੀਨਾ,
ਜਿਹੜਾ ਸੱਚ ਹੈਗਾ ਉਹਨੇ ਸਾਰਾ ਕੁਝ ਇਹ ਸੱਚ ਹੀ ਕੀਤਾ ਹੋਇਆ ਹੈ। ਕੋਟ ਮਦੇ ਕਿਨੇ ਵਿਰਲੇ ਚੀਨਾ, ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਹੀ ਹੁੰਦਾ ਹੈਗਾ ਜਿਹੜਾ ਆਪਣੇ ਆਪ ਨੂੰ ਬੁੱਝ ਕੇ ਆਪਣੇ ਆਪ ਨੂੰ ਸਮਝਦਾ, ਆਪਣੇ ਆਪ ਨੂੰ ਚੀਨਣ ਦਾ ਮਤਲਬ ਚੀਨਣਾ ਦਾ ਮਤਲਬ ਹੁੰਦਾ ਸਮਝਦਾ ਹੈਗਾ। ਕੋਈ ਵਿਰਲਾ ਹੁੰਦਾ ਜਿਹੜਾ ਆਪਣੇ ਮੂਲ ਦੀ ਪਛਾਣ ਕਰਦਾ ਹੈਗਾ, ਕਿਉਂਕਿ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਸੱਚ ਦਾ ਹੀ ਸਾਰਾ ਕੁਝ ਕੀਤਾ ਹੋਇਆ। ਸੱਚ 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 ਸਭ ਕੀਨਾ, ਕੋਟ ਮਦੇ ਕਿਨੇ ਵਿਰਲੇ ਚੀਨਾ। ਭਲਾ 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 ਤੇਰਾ ਰੂਪ, ਅਤ ਸੁੰਦਰ ਅਪਾਰ ਅਨੂਪ। ਜਿਹੜਾ ਅਤ ਸੁੰਦਰ ਅਪਾਰ ਅਨੂਪ ਹੈਗਾ, ਭਾਵ ਰੂਪ ਤੇਰਾ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਜਿਹੜਾ ਰੂਪ ਅਗੰਮ ਹੈ, ਅਨੂਪ ਦਰਸਾਰਾ ਹੈਗਾ, ਜਿਹਨੂੰ ਸੱਚ ਦਾ ਗਿਆਨ ਹੈਗਾ, ਜਿਹੜਾ ਮੂਲ ਹੈਗਾ, ਜਿਹੜਾ ਸਤਿਗੁਰ ਹੈਗਾ, ਉਹਦਾ ਜਿਹੜਾ ਮਨ ਵੀ ਭਲਾ ਹੈ ਅਤੇ ਉਹਦਾ ਚਿੱਤ ਵੀ ਭਲਾ ਹੈ ਅਤੇ ਉਹਦਾ ਗਿਆਨ ਵੀ ਭਲਾ ਹੈਗਾ, ਇੱਛਾ ਸ਼ਕਤੀ ਵੀ ਉਹਦੀ ਭਲੀ ਹੈ। ਇਸ ਕਰਕੇ ਉਹ ਅਤ ਸੁੰਦਰ ਅਤੇ ਅਪਾਰ ਅਨੂਪ ਹੈਗੀ ਹੈ। ਭਲਿਆ ਦਾ ਮਤਲਬ ਚੰਗਾ, ਚੰਗੇ ਦਾ ਮਤਲਬ ਹੈ ਕਿ ਸਹਾਇਤਾ ਕਰਨ ਵਾਲਾ ਹੈ ਉਹਦਾ ਰੂਪ ਵੀ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸਰਵਣ ਵਿਖਾਣੀ। ਹੁਣ ਜਿਹਨੇ ਘੱਟ ਵਿੱਚ ਸੁਣੀ ਹੈਗੀ ਤਾਂ ਉਹਨੇ ਕੰਨਾਂ ਤੋਂ ਬਗੈਰ ਸੁਣੀ ਹੈ ਸ਼ਬਦ ਗੁਰੂ। ਅੱਖਾਂ ਵਾਜੋ ਦੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਵਾਜੋ ਚੱਲਣਾ ਬਿਨ ਹੱਥਾਂ ਕਰਨਾ, ਜੀਭਾਂ ਵਾਜੋ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਹੁਣ ਉਹਨੇ ਜਿਹਨੇ ਬਿਨਾਂ ਕੰਨਾਂ ਤੋਂ ਸੁਣੀ ਆ ਉਹ ਘੱਟ ਵਿੱਚ ਸੁਣੀ ਹੈ, ਹਿਰਦੇ ਵਿੱਚ ਸੁਣੀ ਹੈਗੀ ਆ, ਅਤੇ ਫਿਰ ਉਹਨੇ ਆਪਣੇ ਗਾਹਾਂ ਅਕਲ ਦੁਆਰਾ, ਜੋਤ ਦੁਆਰਾ, ਵਿਵੇਕ ਬੁੱਧ ਦੁਆਰਾ, ਆਪਣੇ ਗਿਆਨ ਦੁਆਰਾ ਫਿਰ ਉਹ ਜਿਹੜਾ ਉਹਦਾ ਵਿਖਿਆਨ ਕੀਤਾ ਹੈਗਾ। ਅਤੇ ਇਸ ਕਰਕੇ ਉਹਦੀ ਜਿਹੜੀ ਨਿਰਮਲ ਨਿਰਮਲ ਅਤੇ ਨਿਰਮਲ ਹੀ ਉਹਦੀ, ਕਿਉਂਕਿ ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਹੈ, ਤਨ ਤ੍ਰਿਭਵਨ ਮੈਂ ਰਹਿਓ ਸਮਾਈ, ਜੋ ਤ੍ਰਿਭਵਨ ਤਨ ਮਾਹੇ ਸਮਾਵਾ, ਤਤੇ ਤਤ ਮਿਲਿਆ ਸੱਚ ਪਾਵਾ। ਕਿ ਪਹਿਲਾਂ ਜਿਹੜਾ ਮਨ ਸੀਗਾ ਉਹ ਤਿੰਨਾਂ ਭਵਨਾਂ ਵਿੱਚ ਘੁੰਮਦਾ ਰਹਿੰਦਾ ਸੀਗਾ, ਪਰ ਜਦੋਂ ਤਿੰਨੇ ਭਵਨ ਤ੍ਰੇਤਾ ਦੁਆਪਰ ਕਲਯੁਗ ਇਕੱਠੇ ਕਰ ਲਏ, ਤਿੰਨੇ ਹੀ ਅੰਦਰ ਸਮਾ ਗਏ, ਤਿੰਨਾਂ ਦਾ ਗਿਆਨ ਹੋ ਗਿਆ ਤਿੰਨ ਲੋਕ ਦਾ, ਤਾਂ ਫਿਰ ਉਹ ਜਿਹੜੀ ਉਹਦੀ ਬਾਣੀ ਫਿਰ ਉਹ ਨਿਰਮਲ ਹੋ ਜਾਂਦੀ ਹੈ, ਕਿਉਂਕਿ ਉਹ ਫਿਰ ਕੱਚੀ ਬਾਣੀ ਨਹੀਂ ਬੋਲਦਾ ਹੈਗਾ। ਇਸ ਕਰਕੇ ਉਹਦੀ ਜਿਹੜੀ ਅੰਦਰ ਵੀ ਨਿਰਮਲ ਹੁੰਦਾ ਉਹਦਾ, ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਹੁਣ ਇਸ ਦਾ ਮਤਲਬ ਹੈ ਕਿ ਜਿਹੜੇ ਜਿਨ ਮਨ ਹੋਰ ਮੁਖ ਹੋਰ ਤੇ ਕਾਂਢੇ ਕੱਟਿਆ। ਹੁਣ ਜਿਨ੍ਹਾਂ ਦੇ ਮਨ ਵਿੱਚ ਹੋਰ ਅਤੇ ਮੁੱਖ ਵਿੱਚ ਹੋਰ ਹੁੰਦੇ ਉਹ ਕੱਚੇ ਹੁੰਦੇ ਆ, ਪਰ ਜਿਨ੍ਹਾਂ ਦੇ ਅੰਦਰ ਵੀ ਨਿਰਮਲ ਹੈ ਅਤੇ ਬਾਹਰ ਵੀ ਨਿਰਮਲ ਹੈਗਾ ਅਤੇ ਹੁਕਮ ਦੇ ਅਨੁਸਾਰ ਕਰਨੀ ਆ, ਉਹਨਾਂ ਨੂੰ ਨਿਰਮਲ ਕਿਹਾ ਗਿਆ। ਇਸ ਕਰਕੇ ਉਹਨਾਂ ਦੀ ਜਿਹੜੀ ਬਾਣੀ ਵੀ ਉਹ ਨਿਰਮਲ ਹੁੰਦੀ ਹੈ ਅਤੇ ਉਹਨਾਂ ਨੇ ਘੱਟ ਵਿੱਚ ਸੁਣੀ ਹੁੰਦੀ ਹੈ, ਅਤੇ ਫਿਰ ਉਹ ਆਪਣੀ ਮੱਤ ਦੁਆਰਾ ਜਿਹੜੀ ਉਹਨਾਂ ਕੋਲ ਗੁਰਮਤਿ ਹੁੰਦੀ ਹੈ ਜਾਂ ਜਿਹੜੀ ਉਹਨਾਂ ਕੋਲ ਵਿਵੇਕ ਬੁੱਧ ਆ ਉਹਦੇ ਅਨੁਸਾਰ ਫਿਰ ਉਹ ਉਹਦਾ ਵਿਖਿਆਨ ਕਰਦੇ ਹਨ। ਪਵਿੱਤਰ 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 ਪਨੀਤ, ਨਾਮ ਜਪੇ ਨਾਨਕ ਮਨ ਪ੍ਰੀਤ। ਹੁਣ ਜਿਹੜਾ ਨਾਮ ਜਪਦਾ ਹੈਗਾ, ਜਿਹੜਾ ਨਾਮ ਨੂੰ ਸਮਝਦਾ ਹੈਗਾ, ਉਹਦੇ ਮਨ ਵਿੱਚ ਪ੍ਰੀਤ ਪੈਦਾ ਹੁੰਦੀ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਅੰਤਰੀ ਪ੍ਰੇਮ ਪ੍ਰਾਪਤੀ ਦਰਸ਼ਨ, ਗੁਰਬਾਣੀ ਸੋ ਪ੍ਰੀਤ ਸੋ ਪਰਸਨ। ਭਾਵ ਜੇ ਅੰਦਰ ਪ੍ਰੇਮ ਪੈਦਾ ਹੋ ਗਿਆ ਤਾਂ ਦਰਸ਼ਨ ਹੋ ਰਹੇ ਹਨ, ਅਤੇ ਜੇ ਅੰਦਰ ਪ੍ਰੀਤ ਹੈ ਤਾਂ ਪਰਸ ਰਹੇ ਹੈਗੇ ਆਪਾਂ। ਗੁਰ ਕੇ ਚਰਨ ਬਸੇ ਮੇਰੇ ਹੀਰੇ, ਸੰਗ ਪ੍ਰੀਤਾ ਦੇਹੀ। ਫਿਰ ਜਿਹੜੇ ਗੁਰ ਦੇ ਚਰਨ ਕੀ ਹੈ, ਗੁਰਬਾਣੀ ਦਾ ਉਪਦੇਸ਼ ਹੈ ਜਿਹੜਾ ਉਹ ਹਿਰਦੇ ਵਿੱਚ ਵਸਦਾ ਹੈਗਾ, ਉਹਦਾ ਗਿਆਨ ਜਿਹੜਾ ਉਹਦਾ ਵਿੱਚੋਂ ਜਿਹੜੀ ਸਮਝ ਆ ਉਹਨੂੰ ਨਾਮ ਕਿਹਾ ਗਿਆ ਹੈ। ਇਸ ਕਰਕੇ ਜਦੋਂ ਬਾਣੀ ਅੰਦਰ ਜਿਨ੍ਹਾਂ ਨੇ ਸੁਣੀ ਹੈ ਉਹ ਪੁਨੀਤ ਹੈਗੇ ਆ, ਅਤੇ ਫਿਰ ਉਹਨਾਂ ਨੇ ਜਦੋਂ ਬਾਹਰ ਲਿਖ ਕੇ ਦਿੱਤਾ ਹੈਗਾ, ਇਹ ਅੱਖਰਾਂ ਦੇ ਅੱਖਰੀ ਰੂਪ ਦਿੱਤਾ ਗਿਆ ਹੈਗਾ। ਹੁਣ ਜਿਹੜੇ ਬਾਹਰ ਸੁਣਨ ਵਾਲੇ ਹੈਗੇ ਉਹ ਵੱਧ ਤੋਂ ਵੱਧ ਪਵਿੱਤਰ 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 ਪੁਨੀਤ। ਹੁਣ ਜੇ ਪਹਿਲਾਂ ਮਨ ਚਿੱਤ ਫਿਰ ਹੁਕਮ ਵਿੱਚ ਚੱਲਣ ਤੋਂ ਬਾਅਦ ਜਾ ਕੇ ਪੁਨੀਤ ਬਣਦਾ ਹੈ, ਅਤੇ ਇਸ ਕਰਕੇ ਪਵਿੱਤਰ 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 ਪੁਨੀਤ, ਨਾਮ ਜਪੇ ਨਾਨਕ ਮਨ ਪ੍ਰੀਤ। ਜਿਹੜੇ ਨਾਮ ਨੂੰ ਸਮਝਦੇ ਹਨ ਉਹਨਾਂ ਦੇ ਮਨ ਵਿੱਚ ਪ੍ਰੀਤ ਪੈਦਾ ਹੁੰਦੀ ਹੈ। ਇਸ ਕਰਕੇ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਪਹਿਲਾਂ ਸੁਣਨਾ ਹੈ, ਸੁਣ ਕੇ ਉਹਨੂੰ ਮੰਨਣਾ ਹੈ, ਮੰਨ ਕੇ ਉਹਦੇ ਅਨੁਸਾਰ ਚੱਲਣਾ ਹੈਗਾ। ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਹਿਰਦੇ ਸਤਿਮੁਖ ਕਹਿਤ। ਸੱਚ ਹੀ ਕਰਨੀ ਹੋਣੀ ਚਾਹੀਦੀ ਹੈ ਅਤੇ ਉਹਦੀ ਸੱਚੀ ਰਹਿਤ ਹੋਣੀ ਚਾਹੀਦੀ ਹੈ, ਅਤੇ ਸੱਚੇ ਮੂੰਹ ਤੋਂ ਕਹਿਣਾ ਚਾਹੀਦਾ ਹੈਗਾ। ਫਿਰ ਜਿਹੜਾ ਜਾ ਕੇ ਗੁਰਮੁਖ ਜਿਹੜਾ ਹੈਗਾ ਉਹਦੇ ਅੰਦਰ ਨਾਮ ਪ੍ਰਗਟ ਹੁੰਦਾ ਹੈ,
ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸੱਚ ਵਿਖਾਨਾ। ਫਿਰ ਉਹਦੇ ਅੰਦਰ ਜਿਹੜੀ ਸੱਚ ਦਾ ਗਿਆਨ ਆ, ਸੱਚ ਦਾ ਜਿਹੜਾ ਸਮਝ ਹੈ ਅੰਦਰੋਂ ਪ੍ਰਗਟ ਹੁੰਦੀ ਹੈ ਅਤੇ ਉਹਦੀ ਸਾਰੀ ਚਿੰਤਾ ਮਿਟ ਜਾਂਦੀ ਹੈ। ਅਤੇ ਉਹ ਸਮਝ ਲੈਣਾ ਚਾਹੀਦਾ ਕਿ ਉਹਦੇ 'ਤੇ ਜਿਹੜਾ ਪਰਮੇਸ਼ਰ ਹੈਗਾ ਉਹ ਮਿਹਰਬਾਨ ਹੈ ਅਤੇ ਹੁਕਮ ਦੀ ਕਿਰਪਾ ਕਰਕੇ ਉਹ ਸੱਚ ਦਾ ਵਿਖਿਆਨ ਕਰਦਾ ਹੈ, ਕਿਉਂਕਿ ਜਿਸ ਨੂੰ ਤੂੰ ਜਨਾਹੇ ਸੋਈ ਜਨ ਜਾਣੇ ਹਰ ਗੁਣ ਸਾਧੀ ਆਖ ਵਿਖਾਣੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।